जस टीवी देख रहे हो तुसी, मैं केपी सिंह टू द पॉइंट विद तुहाडा सब दा स्वागत करदा। बरगाड़ी बेअदबी कांड, 6 साल पहला यह सब कुछ वापरिया सीगा। 1 जून 2015 नूं बुरजवार सिंह वाला तो श्री गुरु ग्रंथ साहब की पावन बीड़ है जिहड़ी वह उत्थों चोरी की गई सी। अज तक इंसाफ नहीं मिलिया, पर इस मुद्दे ने पंजाब की सत्ता विच वड्डी तब्दीली की है। उस तो अलावा की होया, सवाल यही है। हुण सारे कह रहे हैं जिहड़े उत्थे अज भी जाके आए, वह कह रहे हैं कि असी इंसाफ दवावांगे साडी सरकार वालों तों। इन्हां दे पिछे कौन है, इन्हां दे अगे कौन है, बहुत सारे सवाल है। उत्थे हंगामे भी हो रहे, मोर्चे भी कहिंदे लाउणे आ, कोई मोर्चे दे विरोध भी करदा पिया, ते इसे सब मुद्दे ते कांग्रेस विच कलेश भी पिया होया। साडा सवाल इक्को होवेगा, कौन दवाएगा इंसाफ? वड़ा सवाल इस चर्चा दे विच असी जिहड़ा पुछांगे ओह पुछांगे 1 जून 2015 तो 1 जून 2021 तक हाकमां ने बेअदबी के मुद्दे ते कीड़ी कार्रवाई की। इस सवाल ते बहस होगी। पैनल साडा मौजूदा उन्हां दा तारफ करा रहा, प्रोफेसर मनजीत सिंह पोलिटिकल एनालिस्ट ने, अर्शदीप सिंह कलेर श्रोमणी अकाली दल स्पोक्सपर्सन है, कुलदीप सिंह धालीवाल भारतीय जनता पार्टी स्पोक्सपर्सन है, तो नरेंद्र सिंह टिवाणा आम आदमी पार्टी स्पोक्सपर्सन है। इन्हां विच दो वकील भी है। बहुत स्वागत है जी सारे का। अज कांग्रेस इस डिबेट में शामिल नहीं है, कांग्रेस आपका रफड़ पिया होया, तो जिन्हें जिन्होंने भी फोन किया वो कहते सारे असं बिजी हाँ। प्रोफेसर मनजीत सिंह सर, सियासत बहुत हो गई है सर, मैं सियासत तो अलावा तुहाडे तों सवाल करना चाहुंदा। प्रोफेसर मनजीत सिंह सर, इस मुद्दे पर सारे हुण 2022 की प्लानिंग करी बैठे। प्रोफेसर मनजीत सिंह, इस तों अलावा पंजाब की जनता नूं, पंथक धिरां नूं कुछ नज़र नहीं आ रहा? प्रोफेसर मनजीत सिंह, तुहानूं कुछ होर नज़र आ रहा तो दस दो सर। बड़े अफसोस की गल है के पी सिंह, जिहड़ी थर्ड वर्ल्ड कंट्री च आम करके ते साडे देश विच खास करके जिन्नी तूल इहो जे मुद्दियां नूं दित्ती जांदी, तुसीं राम मंदिर दा देखो तां किन्नी देर च होया, हार के खत्म होया। शुक्र आ भावें राम मंदिर 10 बना लैण, उत्थे सानूं कोई अफसोस नहीं हैगा, मुद्दा ते खत्म होया। हर साल हर घड़ी हाय राम मंदिर बना लो, होर बना लो, किन्ने राम किते किते मंदिर च बैठा होया, राम ते कण कण च बैठा होया, राम साडे दिल च बैठा होया। पर उहदे ते जिन्नी राजनीति, फिर 84, हुण तुसीं 84 दा किते फैसले हो गए, किन्ना चोया उस मुद्दे नूं सारिआं ने, किन्नियां विरोधियां ने, कदे होरनां ने। इदों बाद हुण इह नवां मामला शुरू हो गया, इह राजनीतिक पार्टियां जाण बुझ के इन्हां मुद्दे खत्म नहीं होण दिंदियां। जे मुद्दे परां हो जाण, जातां दे मुद्दे परां हो जाण, धर्मां दे मुद्दे परां हो जाण, धर्म नूं की खतरा मैनूं दसो? इह तां इहो जी गल है कि धरती नूं खतरा ते लोकां ने बचाउणा, ते हुण एनवायरमेंट वाले एनवायरमेंटलिस्टां ने बचाउणा। धरती नूं कोई खतरा नहीं है, धरती फना करके रख सकदी है, इन्नी ताकत है धरती च, सारी इस कायनात नूं जिहड़ी अपने आपां बैठे आ कमंडी। इसे तरीके नाल ना धर्म नूं खतरा, ना रब नूं खतरा, ना किसी नूं खतरा, इन्हां दी राजनीति नूं खतरा, ते इह इहनूं धुखदा रखणा चाहुंदे आ, कदी इहनूं खत्म नहीं होण देणा चाहुंदे। नहीं तां मैनूं दस दिओ कि किहड़ा वड्डा उहदे च फंडा सी, तिन दिहाड़े गोली मार के जां उत्थे दो बरगाड़ी दे विच नौजवानां दी हत्या होई आ, उहनां नूं शहीद कीता गया, असीं खुद उत्थे गए सी, उदों बाद की कुछ नहीं होया उहदे ते। इसे तरीके नाल जिहड़ा तुसीं बुरजवार सिंह दी गल करदे आ, उह वी उहनां ने चुनौती करके कीता, उहनां ने कहा कि साडे कोल है, पत्रे फाड़े गए, सारा कुछ होया। पर किन्नियां, मेरा ख्याल 5-6 हुण तक SIT बन चुकियां आ, 2 कमिशन बन गए, तीजी फिर एक हुण 6वीं SIT बन चुकी आ। तुसीं जाके पूरियां नंबर ऑफ SIT च पढ़ोगे तो बहुत ज्यादा हो चुका। इहदा मतलब यह है कि कितें राजनीतिक हेते आ कि जिहड़े असली मुद्दे KP सिंह आ उहदे ते लोक आ ना जाण, बेरोजगारी दा, सेहत दा, सिक्ख्या दा, किसानां दे सुसाइड दा मामला, रेता बजरी दा मामला, जां देश पंजाब दी बाकी डुबदी हालत दा, जे जे इह मुद्दे रिड़के ना जाण लगातार, तां फिर दूजे मुद्दियां ते गल आ जो जे हो जूगी, उहदा कोई जवाब नहीं। इहदे ते इहनूं धुखदा रखणा इहनां दे राजनीतिक हितां च। प्रोफेसर मनजीत सिंह सर, एक सवाल तुहानूं होर करना सी, उस तों बाद मैं बाकी मेहमानां कोल जाऊंगा। सर, इह उत्थे अरदास की जाके मंगदे आ सर, उत्थे जो जांदे आ? मैं सारे पोलीटिशियन दी गल कर रहा सर, इह अज दी गल नहीं कर रहा सर, इस तों पहलां वी कई गए आ, जांदे रहणगे? नहीं नहीं, जे अरदासां नाल सारा रब कोल ही कराउणा ते फिर तुहाडा की रोल है? तुसीं घरे बैठो ना, राजनीतिक लोक जिहड़े आ, जिहड़ा भी जांदा भावें विरोधी पार्टी च होवे भावें हाकम पार्टी च होवे, जो रब ने उहनां दी ड्यूटी लाई आ, तुसीं ते अपनी पूरी नहीं करदे, मत्था टेकियां की हो जाऊगा?
ਇਸ ਦੀ ਇੰਗਲਿਸ਼ ਫਰੇਜ਼ ਹੈਗੀ ਆ ਗੋਡ ਹੈਲਪਸ ਦੋ ਹੂ ਹੈਲਪ ਦੈਮਸੈਲਵਸ। ਜੇ ਤੁਸੀਂ ਆਪ ਕੁਝ ਕਰਨਾ ਨਹੀਂ ਤੇ ਰੱਬ ਨੂੰ ਝੂਠਿਆਂ ਕਰਨ ਦੀ ਕੋਸ਼ਿਸ਼ ਕਰਨੀ ਹੈ ਕਿ ਤੁਸੀਂ ਸਾਡੇ ਲਈ ਕੁਝ ਨਹੀਂ ਕੀਤਾ ਅਰਦਾਸਾਂ ਕਰ ਕਰਕੇ, ਇਹ ਮਾੜੀ ਗੱਲ ਹੈ ਤੇ ਰੱਬ ਨੂੰ ਵੀ ਝੂਠੇ ਪਾਉਣ ਵਾਲੀ ਗੱਲ। ਠੀਕ ਹੈ ਨਰਿੰਦਰ ਟਵਾਣਾ ਜੀ, ਸਰ ਤੁਸੀਂ ਹੁਣ ਕਹਿ ਰਹੇ ਹੋ ਕਿ ਅਸੀਂ ਇਨਸਾਫ ਦਵਾਵਾਂਗੇ, ਤੁਸੀਂ ਅਰਦਾਸ ਵੀ ਕੀਤੀ ਉੱਥੇ ਜਾ ਕੇ ਟਵਾਣਾ ਸਾਹਿਬ, ਅਤੇ ਪ੍ਰੋਫੈਸਰ ਮਨਜੀਤ ਸਿੰਘ ਨੇ ਸਿੱਧੇ ਸ਼ਬਦਾਂ ਵਿੱਚ ਇਹ ਕਿਹਾ ਕਿ ਜੇ ਲੋਕਾਂ ਨੇ ਤੁਹਾਨੂੰ ਚੁਣਿਆ ਜਾਂ ਲੋਕਾਂ ਨੇ ਤੁਹਾਨੂੰ ਸੱਤਾ ਦਿੱਤੀ ਹੈ ਤਾਂ ਫਿਰ ਅਰਦਾਸ ਕਰਕੇ ਤੁਸੀਂ ਲੋਕਾਂ ਨੂੰ ਕੀ ਦਿਖਾਉਣਾ ਚਾਹ ਰਹੇ ਹੋ? ਕੀਪੀ ਜੀ ਦੇਖੋ, ਜਿਹੜਾ ਮੁੱਦਾ ਹੈ ਇਹ ਭਾਵਨਾਵਾਂ ਨਾਲ ਜੁੜਿਆ ਹੋਇਆ ਮੁੱਦਾ, ਸਿੱਖਾਂ ਦੀਆਂ ਭਾਵਨਾ ਨਾਲ। ਔਰ ਸਭ ਤੋਂ ਵੱਡੇ ਅਫਸੋਸ ਦੀ ਗੱਲ ਇਹ ਹੈ ਕਿ ਜਿਸ ਧਰਤੀ ਦੇ ਗੁਰੂ ਸਾਹਿਬ ਦੀ ਬਾਣੀ ਦੀ ਰਚਨਾ ਹੋਈ ਹੈ, ਗੁਰੂ ਸਾਹਿਬਾਨ ਨੇ ਕੀਤੀ ਹੈ, ਉਹ ਇਸ ਧਰਤੀ ਨਾਲ ਸੰਬੰਧ ਰੱਖਦੇ ਨੇ ਤੇ ਗੁਰੂ ਦੀ ਪਦਵੀ ਵੀ ਇਸ ਧਰਤੀ ਦੇ ਉੱਪਰ ਗੁਰੂ ਸਾਹਿਬ ਨੂੰ ਮਿਲੀ ਹੈ। ਔਰ ਗੁਰੂ ਗ੍ਰੰਥ ਸਾਹਿਬ ਨੂੰ ਸਭ ਤੋਂ ਵੱਧ ਮੰਨਣ ਵਾਲੇ ਵੀ ਇਸ ਧਰਤੀ ਦੇ ਲੋਕ ਰਹਿਣ ਵਾਲੇ ਨੇ। ਸਭ ਤੋਂ ਵੱਧ ਅਫਸੋਸ ਇਸ ਗੱਲ ਦਾ ਹੁੰਦਾ ਹੈ ਵੀ ਉਸੇ ਧਰਤੀ ਤੇ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਹੋਈ ਹੈ ਤੇ ਕਿਹਨੇ ਕੀਤੀ ਹੈ, ਮੈਂ ਨਾਂ ਨਹੀਂ ਲਊਂਗਾ ਕਿਸੇ ਦੇ ਬਿਲਕੁਲ ਵੀ, ਬਹੁਤ ਇਹਦੇ ਪਰ ਡਿਬੇਟ ਵੀ ਹੋ ਚੁੱਕੀ ਹੈ, 6 ਸਾਲ ਦਾ ਰੌਲਾ ਹੀ ਪੈਂਦਾ ਆਇਆ ਹੈ। ਪਰ ਗੁਰੂ ਤੋਂ ਲੁਕਿਆ ਵੀ ਕੁਛ ਨਹੀਂ ਹੈਗਾ, ਸਜ਼ਾ ਵੀ ਗੁਰੂ ਨੇ ਦਿੱਤੀ ਹੈ, ਅੱਗੇ ਨੂੰ ਵੀ ਗੁਰੂ ਨੇ ਸਜ਼ਾ ਦੇਣੀ ਹੈ। ਅਫਸੋਸ ਇਸ ਗੱਲ ਦਾ, ਇਸ ਨੂੰ ਇੱਕ ਫੁੱਟਬਾਲ ਬਣਾ ਦਿੱਤਾ ਗਿਆ ਇਸ ਮੁੱਦੇ ਨੂੰ, ਕੋਈ ਉਧਰੋਂ ਕਿੱਕ ਮਾਰਦਾ ਕੋਈ ਉਧਰ ਮਾਰਦਾ, ਬੇਅਦਬੀ ਤਾਂ ਹੋਈ ਹੈ, ਸਭ ਨੂੰ ਪਤਾ ਹੈ ਬੇਅਦਬੀ ਕਿਹਨੇ ਕੀਤੀ ਹੈ, ਕੌਣ ਕਰਵਾਉਣ ਵਾਲੇ ਨੇ, ਪਰ ਕਿਸੇ ਨੇ ਵੀ ਇਹਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਨਹੀਂ ਕੀਤੀ। ਪੁਲਿਸ ਵਾਲੇ ਕੌਣ ਨੇ, ਉਹਨਾਂ ਕੋਲੋਂ ਸਿੱਟ ਬਣਾਉਂਦੇ, ਦੇਖੋ ਜਿੱਥੇ ਸਿੱਟ ਬਣਦੀ ਹੈ ਕਮਿਸ਼ਨ ਬਣਦਾ ਉੱਥੇ ਇਨਸਾਫ ਵਾਲੀ ਗੱਲ ਤਾਂ ਖਤਮ ਹੋ ਜਾਂਦੀ ਹੈ ਬਿਲਕੁਲ ਹੀ। ਸਿੱਟ ਉੱਥੇ ਬਣਦੀ ਹੈ ਜਿੱਥੇ ਕਿਸੇ ਜਿਹੜੇ ਮਸਲੇ ਲਮਕਾਉਣਾ ਹੁੰਦਾ ਹੈ ਜਾਂ ਕਮਿਸ਼ਨ ਬਣਦਾ ਉੱਥੇ ਲਮਕਾਉਣਾ ਹੁੰਦਾ, ਉੱਥੇ ਨੀਅਤ ਨਹੀਂ ਹੁੰਦੀ ਸਰਕਾਰ ਦੀ ਬਿਲਕੁਲ ਵੀ, ਹਾਂ ਵੀ ਅਸੀਂ ਇਨਸਾਫ ਦੇਣਾ ਲੋਕਾਂ ਤੇ। ਅਰ ਤੁਸੀਂ ਦੇਖੋ ਜਦੋਂ ਬੇਅਦਬੀ ਦੇ ਕਾਂਡ ਸਾਰੇ ਵਾਪਰੇ ਬਰਗਾੜੀ ਦੇ, ਜਵਾਹਰ ਸਿੰਘ ਵਾਲੇ ਜੋ ਵੀ ਵਾਪਰਿਆ, ਪ੍ਰੈਸ ਸਾਹਿਬ ਨੇ ਬੜੀ ਸਹੀ ਗੱਲ ਕਹੀ ਹੈ, 1.5 ਸਾਲ ਸਰਕਾਰ ਰਹੀ ਹੈ ਅਕਾਲੀ ਦਲ ਬੀਜੇਪੀ ਦੀ, ਕੀ ਕੋਸ਼ਿਸ਼ ਕੀਤੀ ਗਈ ਜੀ? ਦੇਖੋ ਅਸੀਂ ਟੀਵੀ ਤੇ ਬੈਠ ਕੇ ਮਰਜ਼ੀ ਬੋਲੀ ਜਾਈਏ ਪਰ ਕੋਈ ਬਿਲਕੁਲ ਵੀ ਕੋਈ ਕੋਸ਼ਿਸ਼ ਨਹੀਂ ਕੀਤੀ ਗਈ। 4.5 ਸਾਲ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਇਸ ਮਸਲੇ ਨੂੰ ਲੋਕਾਂ ਦੇ ਸਾਹਮਣੇ ਲਾਉਣ ਦੀ ਬਿਲਕੁਲ ਕੋਸ਼ਿਸ਼ ਨਹੀਂ ਕੀਤੀ। ਟਵਾਣਾ ਸਾਹਿਬ ਤੁਸੀਂ ਕਿਹਾ ਕਿ ਕਮਿਸ਼ਨ SIT ਬਣਾ ਕੇ ਦਾ ਮਤਲਬ ਹੈ ਇਨਸਾਫ ਨਹੀਂ ਮਿਲਣਾ, ਇਹੀ ਕਿਹਾ ਨਾ ਸਰ ਤੁਸੀਂ, ਮੈਂ ਜੇ ਗਲਤ ਨਹੀਂ ਸੁਣਿਆ? ਹਾਂ, ਤੇ ਸਰ ਜਿਹੜੇ ਜਿਹੜੇ ਕਮਿਸ਼ਨ ਦੇ ਵਿੱਚ ਸ਼ਾਮਿਲ ਹੁੰਦੇ ਆ ਸਰ, ਉਹਨਾਂ ਨੂੰ ਆਪਦੀ ਪਾਰਟੀ ਵਿੱਚ ਸ਼ਾਮਿਲ ਕਰ ਲਿਆ ਜਾਂਦਾ ਫਿਰ? ਦੇਖੋ ਇਹ ਇੱਕ ਵੱਖਰਾ ਮੁੱਦਾ ਹੈ, ਵੱਡੀ ਗੱਲ। ਕਿਉਂ ਸਰ ਵੱਖਰਾ ਮੁੱਦਾ, ਕਿਉਂ ਵੱਖਰਾ ਮੁੱਦਾ? ਲੋਕ ਪੋਲਿਟਿਕਸ ਆਉਂਦੇ ਜਾਂਦੇ ਰਹੇ, ਕੋਈ ਕਿਸੇ ਪਾਰਟੀ ਚਲਾ ਗਿਆ, ਉਧਰ ਚਲਾ ਗਿਆ, ਜਦੋਂ ਇਲੈਕਸ਼ਨ ਦਾ ਮੌਸਮ ਆਉਂਦਾ ਹੈ ਚੱਲਦੀ ਰਹਿੰਦਾ ਕੰਮ, ਪਰ ਇਹ ਬੜਾ ਸੈਂਸਿਟਿਵ ਮੁੱਦਾ ਹੈ। ਸਾਰੀਆਂ ਪਾਰਟੀਆਂ ਛਾਲ ਹੁੰਦੀਆਂ ਨੇ, ਅਸੀਂ ਰਾਖੀ ਕਰਾਂਗੇ ਪਾਣੀ ਦੀ, ਫਲਾਣੀ ਪਾਰਟੀ ਕਹਿੰਦੀ ਅਸੀਂ ਰਾਖੀ ਕਰਾਂਗੇ, ਜਦਕਿ ਸੁਪਰੀਮ ਕੋਰਟ ਤੱਕ ਅਸੀਂ ਸਾਰੇ ਦੇ ਸਾਰੇ। ਆਪਾਂ ਸਰ ਮੁੱਦਾ ਡਾਈਵਰਟ ਨਾ ਕਰੀਏ ਟਵਾਣਾ ਸਾਹਿਬ, ਆਪਾਂ ਮੁੱਦਾ ਡਾਈਵਰਟ ਨਾ ਕਰੀਏ ਪਲੀਜ਼ ਸਰ, ਮੈਂ ਅੱਜ ਪੂਰਾ ਮੌਕਾ ਦੇ ਰਿਹਾ ਸਰ, ਮੈਂ ਜ਼ਿਆਦਾ ਸਵਾਲ ਨਹੀਂ ਕਰੂੰਗਾ, ਮੈਂ ਪਹਿਲਾਂ ਹੀ ਕਹਿ ਰਿਹਾ ਮੈਂ ਜ਼ਿਆਦਾ ਸਵਾਲ ਨਹੀਂ ਕਰੂੰਗਾ, ਪਰ ਆਪਾਂ ਮੁੱਦਾ ਡਾਈਵਰਟ ਨਾ ਕਰੀਏ ਸਰ, ਮੁੱਦਾ ਡਾਈਵਰਟ ਬਿਲਕੁਲ ਪਾਣੀ ਤੇ ਨਾ ਜਾਓ ਨਾ ਸਰ, ਪਾਣੀ ਤੇ ਨਾ ਜਾਓ, ਜੇ ਪਾਣੀ ਦੀ ਗੱਲ ਸੁਣਨੀ ਹੁੰਦੀ ਸਰ ਫਿਰ ਉਹ ਬਾਣੀ ਵਿੱਚ ਵੀ ਗੱਲ ਆਉਂਦੀ ਹੈ ਸਰ, ਬਾਣੀ ਵਿੱਚ ਵੀ ਗੱਲ ਆਉਂਦੀ ਹੈ। ਇੱਕ ਸਰ ਮੈਂ ਉਦਾਹਰਣ ਦਿੱਤੀ ਸੀ ਵੀ ਮੁੱਦੇ ਨੂੰ ਸਿਆਸੀ ਹਿੱਤਾਂ ਲਈ ਵਰਤੇ ਜਾਂਦੇ ਨੇ ਪੰਜਾਬ ਦੇ ਵਿੱਚ, ਤੇ ਸਰ ਤੁਸੀਂ ਵਰਤੇ ਰਹੇ ਹੋ ਨਾ ਫਿਰ ਪਾਣੀ ਤੇ ਆ ਜਾਓ ਸਰ, ਤੁਸੀਂ ਵਰਤੇ ਰਹੇ ਹੋ ਨਾ ਸਰ, ਤੁਹਾਡੀ ਸਟੇਟਮੈਂਟ ਕੀ ਸੀ ਸਰ ਕੋਰਟ ਵਿੱਚ ਪਾਣੀ ਦੇ ਮੁੱਦੇ ਤੇ, SOL ਦੇ ਮੁੱਦੇ ਤੇ, ਤੁਸੀਂ ਦੱਸ ਦਿਓ ਸਰ। ਦੇਖੋ ਮੈਂ ਤੁਹਾਨੂੰ ਉਹੀ ਗੱਲ ਤੁਹਾਨੂੰ ਦੱਸ ਰਿਹਾ, ਜਿਹੜਾ ਬਰਗਾੜੀ ਕਾਂਡ ਹੈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਕਾਂਡ ਹੈ, ਹੁਣ ਤੱਕ ਹੱਲ ਹੋਣਾ ਚਾਹੀਦਾ ਸੀ, ਬੜਾ ਲੰਮਾ ਸਮਾਂ ਬੀਤ ਗਿਆ। ਚਲੋ ਚੰਗਾ ਹੈਗਾ ਸਰ, ਤੁਸੀਂ ਵਾਪਸ ਆ ਗਏ ਪਾਣੀ ਤੋਂ, ਵਾਪਸ ਆ ਗਏ, ਤੁਹਾਨੂੰ ਪਤਾ ਲੱਗਾ ਤੁਹਾਡੀ ਪਾਰਟੀ ਦੇ ਸਵਾਲ ਉੱਠਦੇ ਇਸ ਤੇ, ਮੈਂ ਸਰ ਵਾਪਸ ਆਊਂਗਾ ਟਵਾਣਾ ਸਾਹਿਬ, ਵਾਪਸ ਆਊਂਗਾ ਪਲੀਜ਼। ਅਰਸ਼ਦ ਸਿੰਘ ਕਲੇਰ ਸਰ, ਕਾਂਗਰਸ ਤਾਂ ਅੱਜ ਨਹੀਂ ਆਈ ਡਿਬੇਟ ਵਿੱਚ, ਕਲੇਰ ਸਾਹਿਬ ਤੁਹਾਡੀ ਇੱਕ ਟਿੱਪਣੀ ਨਹੀਂ ਮੈਂ ਪੜ੍ਹੀ ਹਜੇ ਤੀਕਰ ਕਿ 6 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ, ਜੇ ਕੋਈ ਤੁਹਾਡੀ ਟਿੱਪਣੀ ਆਈ ਹੈ ਤੁਹਾਡੀ ਪਾਰਟੀ ਸਰ ਮੈਨੂੰ ਵੀ ਦੱਸ ਦਿਓ ਕਲੇਰ ਸਾਹਿਬ। ਨਹੀਂ KP ਜੀ, ਇਹ ਤਾਂ ਤੁਸੀਂ ਬਿਲਕੁਲ ਹੀ ਇੱਕ ਆਫ ਦਾ ਰਿਕਾਰਡ ਜਾ ਕੇ ਗੱਲ ਕਰ ਰਹੇ ਹੋ, ਸ਼੍ਰੋਮਣੀ ਅਕਾਲੀ ਦਲ ਨੇ ਹਰ ਪ੍ਰੈਸ ਕਾਨਫਰੰਸ ਦੇ ਵਿੱਚ ਹਰ ਪਲੇਟਫਾਰਮ ਦੇ ਉੱਤੇ ਇਹ ਗੱਲ ਕਹੀ ਹੈ ਕਿ 6 ਸਾਲ ਤੇ ਤੁਸੀਂ ਕੁਝ ਬੋਲੇ ਹੋ ਕਲੇਰ ਸਾਹਿਬ, ਮੈਂ ਬੜਾ ਸਪੈਸਿਫਿਕ ਸਵਾਲ ਕਰ ਰਿਹਾ ਕਲੇਰ ਸਾਹਿਬ, ਜੇ ਸਰ ਜਵਾਬ ਹੈਗਾ ਤਾਂ ਦੇ ਦਿਓ ਕਿਰਪਾ ਕਰਕੇ। KP ਜੀ, 4.5 ਸਾਲ ਤੋਂ ਤੁਸੀਂ ਪਾਰਟੀ ਦੀ ਪ੍ਰੈਸ ਕਾਨਫਰੰਸ ਕੱਢ ਲਓ, ਹਰ ਚੀਜ਼ ਕੱਢ ਲਓ, ਅਸੀਂ ਕਹਿ ਰਹੇ ਹਾਂ ਕਿ ਸਿਰਫ ਸਿਆਸਤ ਹੋ ਰਹੀ ਹੈ, ਇਨਸਾਫ ਦੇਣ ਦੇ ਪਾਸੇ ਕਿਸੇ ਦਾ ਧਿਆਨ ਨਹੀਂ, ਇਹ ਪਾਰਟੀ ਦਾ ਸਪਸ਼ਟ ਸਟੈਂਡ ਹੈ। ਔਰ ਜਿੱਥੇ ਤੱਕ ਗੱਲ ਕਰਦੇ ਹਾਂ ਟਿਵਾਣਾ ਸਾਹਿਬ, ਮੈਨੂੰ ਹੈਰਾਨੀ ਹੈ ਕਿ ਇਹ ਗੱਲ ਕਹੀ ਜਾਂਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ 1.5 ਸਾਲ ਸਰਕਾਰ ਰਹੀ ਤੇ ਬੇਅਦਬੀਆਂ ਦੇ ਦੋਸ਼ੀ ਕਿਉਂ ਨਹੀਂ ਪੜੇ ਗਏ, ਜਦਕਿ ਫੈਕਟ ਇਹ ਹੈ ਕਿ 20 ਦਿਨਾਂ ਬਾਅਦ ਹੀ 1 ਨਵੰਬਰ ਨੂੰ ਇਹ ਜਾਂਚ ਕਾਂਗਰਸ ਤੇ ਆਮ ਆਦਮੀ ਪਾਰਟੀ ਤੇ
संत समाज की मांग उत्ते सीबीआई नूं भेज दित्ती गई सी। सो श्रोमणी अकाली दल की सरकार कोल ते जांच है ही नहीं सी। और दूसरे वड्डी गल है, अज साढ़े चार साल बाद एक होर बहुत वड्डी बेअदबी जिहड़ी करन की कोशिश की जा रही है, ओह है केपी जी के दुबारा गुरु साहब की आड़ लैके उस धार्मिक भावनावां नूं भड़का के लोगों का ध्यान भटकाना चाहते हैं कि जेडे दूजे वादे गुटका साहब चक्के किए थे, घर घर नौकरी, नशा मुक्त पंजाब, पूर्ण कर्जा माफी, वह वादियां तो भजन लिए फिर दोबारा एक धार्मिक सियासत, एक झूठ की सियासत का कौन कर रहा है, कौन बेअदबी कर रहा है? कलेर साहब कितों का इशू है सर, खुल के बोलो ना, कलेर साहब कितों का इशू है, कौन करवा रहा बेअदबी? वह कांग्रेस सरकार कर रही है जी सूबे की, और नवजोत सिद्धू, सुखी रंधावा, सारे करैक्टर ने, प्रगट सिंह, यह सारे करैक्टर ने। मैं गल पुछदा साढ़े चार साल च नवजोत सिद्धू ने एक बार भी यह गल कही कि मैं अमरिंदर सिंह बेअदबी के मुद्दे से मिलन गया? जिदन अपनी मिनिस्ट्री छड़दे ने उदन वह लिखिया प्रेस नोट के विच कि बेअदबी का इंसाफ नहीं हो रहा, मैं मंत्री पद छड़ रहा, वह तां छड़िया कि लोकल बॉडी चो चक के बिजली महकमे सर सिद्धू ने, सिद्धू ने इंसाफ देना सर, आप क्यों ये गल करते कलेर साहब, ਤੁਸੀਂ ਕੈਪਟਨ ਅਮਰਿੰਦਰ ਸਿੰਘ ਤੇ ਕਿਉਂ ਨਹੀਂ ਸਵਾਲ ਖੜੇ ਕਰਦੇ ਗਏ? ਤੁਸੀਂ ਨਵਜੋਤ ਸਿੰਘ ਸਿੱਧੂ ਨੂੰ ਕੋ ਘੇਰਾ ਪਾਈਏ ਨੇ, ਨਵਜੋਤ ਸਿੰਘ ਸਿੱਧੂ ਨੇ ਇਨਸਾਫ ਦਿਵਾਉਣਾ ਹੈ? ਤੁਸੀਂ ਕੈਪਟਨ ਅਮਰਿੰਦਰ ਸਿੰਘ ਹੈ, ਓਡੇ ਵੱਡੇ ਦੋਸ਼ੀ, ਔਰ ਸਾਰੇ ਲੋਕ ਨੇ ਜਿਨ੍ਹਾਂ ਨੇ ਸਟੇਜ ਦੇ ਉੱਤੇ ਖੜੇ ਹੋ ਕੇ, ਤੁਸੀਂ ਦੋਸ਼ੀ ਨਹੀਂ ਹੈਗੇ, ਤੁਸੀਂ ਦੋਸ਼ੀ ਨਹੀਂ ਹੈਗੇ ਕਲੇਰ ਸਾਹਿਬ, ਤੁਸੀਂ ਦੋਸ਼ੀ ਨਹੀਂ ਹੈਗੇ, ਸਾਡੀ ਰਾਜ ਦੇ ਵਿੱਚ ਹੋਇਆ, ਸਾਨੂੰ ਦੁੱਖ ਹੈ, ਸਾਡੇ ਲੈਪਸ ਹੈ, ਪਰ ਇਹ ਲੋਕ ਉਹ ਤੋਂ ਵੱਡੇ ਦੋਸ਼ੀ ਨੇ ਜਿਹੜੇ ਗੁਰੂ ਦੇ ਨਾਂ ਤੇ ਸਿਆਸਤ ਕਰ ਰਹੇ ਨੇ, ਅਸਲ ਦੋਸ਼ੀਆਂ ਨੂੰ ਫੜਨ ਦੇ ਵਿੱਚ ਇਹ ਇੰਟਰਸਟਿਡ ਹੀ ਹੈ ਨਹੀਂ। ਚਲੋ ਮੈਂ ਇੱਕ ਛੋਟਾ ਬ੍ਰੇਕ ਲਵਾਂਗਾ, ਬ੍ਰੇਕ ਤੋਂ ਬਾਅਦ ਬੀਜੇਪੀ ਦਾ ਟੇਕ ਵੀ ਲੈਣਾ। ਅਰਦਾਸ ਕਰਨ ਜਾਂਦੇ ਸਿਆਸਤਦਾਨ ਕੀ ਮੰਗਦੇ ਆ, ਮੈਂ ਸਵਾਲ ਕਰ ਚੁੱਕਿਆ, ਪਰ ਸੱਤਾ ਲਈ 2022 ਵਿੱਚ ਸਿਆਸਤ ਕਿਹੜੀ ਸੌਂ ਚੁੱਕੇਗੀ? ਇਹਦਾ ਵੀ ਵੇਟ ਕਰਿਓ, ਤੁਸੀਂ ਇੰਤਜ਼ਾਰ ਕਰਿਓ, ਸਿਆਸਤ ਸੌਂ ਜੋ ਚੁੱਕੇਗੀ। ਵਾਪਸ ਆ ਰਿਹਾ। एक और फिर थोड़ा स्वागत करते हैं, कौन दवाएगा इंसाफ? वड़ा सवाल एको पूछ रहे हैं, वड़ा सवाल ये पूछ रहे हैं, 1 जून 2015 तो 1 जून 2021 तक हाकमा ने बेअदबी के मुद्दे पर कौन सी कार्रवाई की? कुलदीप सिंह धालीवाल, तुहाडी सरकार दे कोले ये सीबीआई जांच सी? देखो केपी, मैं जांच बिल्कुल राज सरकार दा जिम्मा, केंद्र सरकार तो सीबीआई जांच करवानी या ना करवानी, और गृह विभाग साडे वेले भी जिहड़ा सीगा ਉਹ ਅਕਾਲੀ ਦਲ ਕੋਲੇ ਰਿਹਾ। ਉਸ ਤੋਂ ਬਾਅਦ 4 ਸਾਲ ਪੰਜਾਬ ਸਰਕਾਰ ਨੇ ਜੋ ਲਿਪਾ ਪੋਤੀ ਕੀਤੀ, ਇਹ ਦੇਖੋ ਜਿਹੜਾ ਹੈਗਾ, ਜਿਹੜੇ ਮੇਰੇ ਨਾਲ 2 ਕਾਬਲ ਵਕੀਲ ਆਪਣੇ ਨਾਲ ਪੈਨਲ ਤੇ ਨੇ, ਸ਼ਾਇਦ ਮੈਂ ਸਹੀ ਹੋਵਾਂ ਕਿਉਂਕਿ ਮੈਂ ਤਾਂ ਇੱਕ ਦੇਸੀ ਜੱਟ ਹਾਂ ਸਧਾਰਨ, ਮੈਨੂੰ ਬਹੁਤਾ ਜ਼ਿਆਦਾ ਚਲਾਨਾ ਬਾਰੇ ਪਤਾ ਨਹੀਂ ਹੈਗਾ ਵੀ ਕੋਰਟ ਦੇ ਵਿੱਚ ਕਿੱਦਾਂ ਪੇਸ਼ ਹੁੰਦਾ, ਪਰ ਜਿਹੜੀ ਉਹ ਕਮੇਟੀ ਹੈ, ਕਮੇਟੀ ਦੇ ਵਿੱਚ ਜਿਹੜਾ ਮਤਲਬ ਕਿ ਜਿਹੜੇ ਕਮੇਟੀ ਦੇ ਪ੍ਰਧਾਨ ਬਣਾ ਕੇ ਪ੍ਰਚਾਰੇ ਗਏ IG ਕੁੰਵਰ ਵਿਜੇ ਪ੍ਰਤਾਪ ਸਿੰਘ, ਉਹ ਕਿਤੇ ਪ੍ਰਧਾਨ ਹੀ ਨਹੀਂ ਰਹੇ, ਔਰ ਜਦੋਂ ਚਲਾਨ ਪੇਸ਼ ਹੁੰਦੇ ਆ ਤਾਂ ਉਹਨਾਂ ਦੇ ਉੱਤੇ ਉਹਨਾਂ ਦੇ ਇਕੱਲਿਆਂ ਦੇ ਸਾਈਨ ਆ, ਬਾਕੀ ਮੈਂਬਰਾਂ ਦੇ ਸਾਈਨ ਹੀ ਹੈ ਨਹੀਂ। ਤਾਂ ਜਦੋਂ ਇਹ ਇੱਕ ਸਿੰਪਲ ਜੀ ਗੱਲ ਹੈ, ਮੈਨੂੰ ਨਹੀਂ ਪਤਾ, ਮੈਂ ਜਿਹੜੀ ਗੱਲ ਰੱਖ ਰਿਹਾ ਉਹ ਵਕੀਲ, ਮਾਣਯੋਗ ਵਕੀਲ ਬੈਠੇ ਉਹ ਦੱਸ ਸਕਦੇ ਵੀ ਇੱਕ ਸਿੰਪਲ ਗੱਲ ਹੈ ਵੀ ਦੋਸ਼ੀਆਂ ਨੂੰ ਬਚਾਉਣ ਦੀ ਗੱਲ ਕੀਤੀ। ਹੁਣ ਇੱਕ ਰਾਜਨੀਤਿਕ ਗੱਲ, ਰਾਜਨੀਤਿਕ ਗੱਲ ਜਦੋਂ ਕਿਤੇ ਗੱਲ ਕਰਦੇ ਆ ਦੋਸ਼ੀਆਂ ਨੂੰ ਫੜਨ ਦੀ, ਤਾਂ ਇੱਕ ਕਿਤੇ ਨਾ ਕਿਸੇ ਕਿਸੇ ਪੋਲੀਟੀਕਲ ਪਾਰਟੀ ਵੱਲ ਨੂੰ ਡਾਈਵਰਟ ਕੀਤੀ ਜਾਂਦੀ ਹੈ ਦੋਸ਼ੀਆਂ ਨੂੰ ਫੜਨ ਦੀ। ਜਿਹੜੇ ਬੰਦਿਆਂ ਨੇ ਗੋਲੀ ਚਲਾਈ ਹੈ, ਕਿਸੇ ਦੇ ਪਿਸਤੌਲ ਚੋਂ ਨਿਕਲੀ ਹੈ, ਕੁਛ ਹੋਇਆ, ਉਹ ਤਾਂ ਅਸੀਂ ਇਨੀਸ਼ੀਅਲ ਬੰਦੇ ਤਾਂ ਨਾਲ ਦੀ ਨਾਲ ਅੰਦਰ ਕਰ ਸਕਦੇ ਸੀ ਨਾ, ਉਹ ਗੱਲ ਹੀ ਨਹੀਂ ਹੋਈ ਕਿਤੇ, ਇੰਨੇ ਕਮਿਸ਼ਨ ਬਣ ਗਏ, ਐਡੀ ਕਿੱਡੀ ਗੱਲ ਹੋ ਗਈ ਵੀ ਅਸੀਂ ਉਹਨਾਂ ਬੰਦਿਆਂ ਨੂੰ ਫੜ ਕੇ ਲੈ ਗਏ ਤੇ ਉਹ ਪ੍ਰੋਪਰ ਕੰਮ ਨਹੀਂ ਕਰਦੇ। ਧਾਲੀਵਾਲ ਸਾਹਿਬ, ਤੁਸੀਂ ਉਸੇ ਇਲਾਕੇ ਦੇ ਹੋ, ਤੁਸੀਂ ਹੁਣ ਆਪਦੇ ਪਹਿਲੇ ਆਰਗੂਮੈਂਟ ਵਿੱਚ ਇਹ ਗੱਲ ਕਹੀ ਹੈ ਕਿ ਗ੍ਰਹਿ ਵਿਭਾਗ ਹੈ ਅਕਾਲੀ ਦਲ ਦੇ ਕੋਲ ਸੀਗਾ। ਕੁਲਦੀਪ ਸਿੰਘ ਧਾਲੀਵਾਲ, ਗ੍ਰਹਿ ਵਿਭਾਗ ਦੀ ਵਜ੍ਹਾ ਕਰਕੇ ਸਭ ਕੁਛ ਹੋਇਆ, ਅਕਾਲੀ ਦਲ ਕਰਕੇ ਸਭ ਕੁਛ ਹੋਇਆ, ਸੁਖਬੀਰ ਸਿੰਘ ਬਾਦਲ ਕਰਕੇ ਸਭ ਕੁਛ ਹੋਇਆ? ਨਹੀਂ, ਬਿਲਕੁਲ ਨਹੀਂ, ਮੈਂ ਜਾਂਚ ਦੀ ਗੱਲ ਕੀਤੀ ਹੈ ਕਿ ਸਾਡੇ ਸਾਂਝੇਦਾਰ ਦਾ ਕੰਮ ਸੀ, ਸਾਡਾ ਕੰਮ ਨਹੀਂ ਸੀਗਾ ਉਸ ਵੇਲੇ, ਔਰ ਉਸ ਵੇਲੇ ਮੈਂ ਬਰਗਾੜੀ ਕੋਟਕਪੂਰੇ, ਅਸੀਂ ਵੀ ਬਰਾਬਰ ਸਾਰੇ ਕਿਤੇ ਲੰਗਰ ਲਾਉਂਦੇ ਰਹੇ ਆ, ਜਾਂਦੇ ਰਹੇ ਆ, ਸਾਰੇ ਕਿਤੇ ਗਏ ਹਾਂ, ਔਰ ਪੀੜਤ ਆ ਉਸ ਵੇਲੇ ਦੇ, ਔਰ ਜਿਹੜੇ ਸਰਦਾਰ ਬੇਅੰਤ ਸਿੰਘ ਜਿੰਦਾ ਸ਼ਹੀਦ ਸੀਗੇ, ਸ਼੍ਰੋਮਣੀ ਕਮੇਟੀ ਦਿੱਲੀ ਤੋਂ ਜਾ ਕੇ ਉਹਨਾਂ ਨੂੰ ਇਲਾਜ ਕਰਾਉਣ ਦੇ ਵਿੱਚ ਵੀ ਮੈਂ ਨਾਲ ਗਿਆ, ਉਹ ਮੇਰਾ ਸੋਸ਼ਲ ਮੀਡੀਆ, ਪ੍ਰੈਸ ਸਾਰੇ ਕਿਤੇ ਹੈਗਾ, ਔਰ ਮੈਂ ਨਾਲ ਰਿਹਾ ਸਾਰੇ ਮੁੱਦੇ ਦੇ ਵਿੱਚ, ਪਾਰਟੀ ਵੱਲੋਂ ਨਹੀਂ ਪਰ ਇੱਕ ਸਮਾਜਿਕ ਕਾਰਜਕਰਤਾ ਦੇ ਤੌਰ ਤੇ। ਸਰ ਬੀਜੇਪੀ ਇਹ ਮੰਨਦੀ ਹੈ, ਬੀਜੇਪੀ ਇਹ ਮੰਨਦੀ ਹੈ, ਧਾਲੀਵਾਲ ਸਾਹਿਬ ਬੀਜੇਪੀ ਇਹ ਮੰਨਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਕਸੂਰ ਹੈ? ਨਹੀਂ, ਬੀਜੇਪੀ ਕਿਸੇ ਵੀ ਪੋਲੀਟੀਕਲ ਪਾਰਟੀ ਵੱਲ ਨੂੰ ਅਸੀਂ ਬਿਲਕੁਲ ਨਹੀਂ ਮੰਨਦੇ ਵੀ ਕਿਸੇ ਪੋਲੀਟੀਕਲ ਪਾਰਟੀ ਦਾ ਕਸੂਰ ਹੈ ਜਾਂ ਨਹੀਂ ਹੈ, ਅਸੀਂ ਮੰਨਦੇ ਹਾਂ ਵੀ ਦੋਸ਼ੀਆਂ ਨੂੰ ਜ਼ਰੂਰ ਫੜਨਾ ਚਾਹੀਦਾ, ਮੈਂ ਪਹਿਲਾਂ ਵੀ ਇਹ ਗੱਲ ਰੱਖੀ ਹੈ। ਡਿਪਲੋਮੈਟਿਕ ਸਟੇਟਮੈਂਟ ਹੈ ਕੁਲਦੀਪ ਸਿੰਘ ਧਾਲੀਵਾਲ, ਬਹੁਤ ਡਿਪਲੋਮੈਟਿਕ ਸਟੇਟਮੈਂਟ ਹੈ ਤੁਹਾਡੀ, ਬਹੁਤ ਡਿਪਲੋਮੈਟਿਕ ਸਟੇਟਮੈਂਟ ਹੈ ਤੁਹਾਡੀ। ਕੇਪੀ
केपी डिप्लोमैटिक नहीं पर मुद्दा साडा भावक मुद्दा ब्रदर ये मुद्दे नूं जदों राजनीति च लैके जावांगे राजनीतिक लोक इहनूं खड़ा दिंदे आ और किसे नूं इंसाफ नहीं मिलदा। आपां इक सिंपल जी गल है यार गोली चली है बंदे फड़ने उह बंदे तां अंदर दईए ना बाकी चीजा फिर देखांगे उह तां फिर चली जाणगीआं। गोली किन्ने चलवाई गोली किन्ने चलवाई धारीवाल साहब गोली किन्ने चलवाई जिहड़ा मेरा कातल है जिहने मैनूं मारिया उह खुल्ला घूम रिहा यार उहनूं तां अंदर दे दिओ। ਧਾਲੀਵਾਲ ਸਾਹਿਬ ਗੋਲੀ ਕਿੰਨੇ ਚਲਵਾਈ ਹੈ? ਧਾਲੀਵਾਲ ਸਾਹਿਬ ਗੋਲੀ ਕਿੰਨੇ ਚਲਵਾਈ ਹੈ? ਗੋਲੀ ਕਿੰਨੇ ਚਲਾਈ ਮੈਂ ਇਹ ਪੁੱਛ ਰਿਹਾ ਉਹਦੇ ਤੇ ਗੱਲ ਕਿਉਂ ਨਹੀਂ ਹੋ ਰਹੀ ਕਦੇ ਕਿੰਨੇ ਚਲਵਾਈ ਹੈ? ਤੁਸੀਂ ਸਰਕਾਰ ਵਿੱਚ ਸੀ ਉਦੋਂ ਸਰਕਾਰ ਵਿੱਚ ਸੀ ਕਹਿੰਦੇ ਹੁਕਮਾਂ ਤੇ ਗੋਲੀ ਚੱਲੀ ਆ ਏਪੀ ਮੈਂ ਕਹਿ ਰਿਹਾ ਗੋਲੀ ਕਿੰਨੇ ਚਲਾਈ ਉਹ ਬੰਦੇ ਕੌਣ ਹੈ ਉਹਨਾਂ ਤੇ ਗੱਲ ਕਦੇ ਕਿਉਂ ਨਹੀਂ ਹੁੰਦੀ? ਧਾਲੀਵਾਲ ਸਾਹਿਬ ਮੈਂ ਤਾਂ ਉਹੀ ਸਵਾਲ ਕਰ ਰਿਹਾ ਤੁਸੀਂ ਉਹ ਸਰਕਾਰ ਵਿੱਚ ਸੀਗੇ ਤੁਸੀਂ ਉਸ ਇਲਾਕੇ ਦੇ ਰਹਿਣ ਵਾਲੇ ਹੋ ਤੁਸੀਂ ਤੁਸੀਂ ਜਦੋਂ ਵੀ ਗੱਲ ਮੈਂ ਜਿਹੜੀ ਗੱਲ ਰੱਖ ਰਿਹਾ ਸਰ ਜਦੋਂ ਮੇਰੇ ਗੋਲੀ ਵੱਜੀ ਆ ਤਾਂ ਗੋਲੀ ਕਿਹਨੇ ਚਲਾਈ ਉਹਦੀ ਗੱਲ ਕਿਉਂ ਨਹੀਂ ਕਰਦੇ? ਤੁਸੀਂ ਵੀ ਠਾਓ ਗੱਲ ਉਹ ਬੰਦੇ ਦਾ ਫੜੀਏ ਅੰਦਰ ਕਰੀਏ ਪਹਿਲਾਂ ਆਪੇ ਗੱਲ ਨਿਕਲੇ ਉਹਨੂੰ ਕਿਸੇ ਦਾ ਫੋਨ ਕੀਤੇ ਰਿਕਾਰਡ ਹੋਊ ਇੰਨੇ ਕਮਿਸ਼ਨ ਬਣ ਗਏ ਉਹ ਗੱਲ ਉਹ ਨਹੀਂ ਸਾਹਮਣੇ ਆ ਰਹੀ ਉਹ ਸਾਹਮਣੇ ਤਾਂ ਨਹੀਂ ਆ ਰਹੀ ਕਿਉਂਕਿ ਸਰਕਾਰ ਨੇ 4 ਸਾਲ ਲਿਪਾ ਪੋਤੀ ਕੀਤੀ ਸਪਸ਼ਟ ਕੀਤੀ ਹੈ ਇਹ ਮੇਰੇ ਵਰਗੇ ਇੱਕ ਸਧਾਰਨ ਜੱਟ ਨੂੰ ਪਤਾ ਲੱਗ ਗਿਆ ਵੇਖ ਕੇ ਵੀ ਆਹ ਗੱਲ ਆ ਬਾਕੀ ਵਕੀਲ ਦੱਸ ਸਕਦੇ ਮੈਨੂੰ ਨਹੀਂ ਪਤਾ ਉਹਦੇ ਬਾਰੇ ਮੈਂ ਪਹਿਲੀ ਕਹਿਤਾ। ਚਲੋ ਤੁਸੀਂ ਵਾਰ ਵਾਰ ਜੱਟ ਕਹਿੰਦੇ ਪਿਓ ਮੈਨੂੰ ਨਹੀਂ ਕਹਿਣਾ ਚਾਹੀਦਾ ਸੀਗਾ ਜੱਟ ਕਹਿੰਦੇ ਖੇਤੀ ਕਾਨੂੰਨ ਦਾ ਮਸਲਾ ਹੱਲ ਹੋ ਜਾਂਦਾ ਜੇ ਤੁਸੀਂ ਸਹੀ ਜੱਟ ਹੁੰਦੇ ਤਾਂ। ਹਾਂਜੀ ਨਰਿੰਦਰ ਸਿੰਘ ਟਵਾਣਾ ਟਵਾਣਾ ਸਾਹਿਬ ਬੀਜੇਪੀ ਇਸ ਪੂਰੇ ਮਾਮਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਬੀਜੇਪੀ ਸਰਕਾਰ ਰਹੀ ਹੈ ਬੀਜੇਪੀ ਵੀ ਭਾਗੀਦਾਰ ਹੈ ਵਿੱਚ? ਬਿਲਕੁਲ ਹੈ ਜੀ ਦੇਖੋ ਕੈਬਨਿਟ ਦੀ ਜੁਆਇੰਟ ਸਾਂਝੀ ਰਿਸਪੋਂਸਿਬਿਲਟੀ ਹੁੰਦੀ ਹੈ ਕਿਹੜੀ ਗੱਲ ਵਿੱਚ ਮੈਂ ਤੁਹਾਨੂੰ ਉਸ ਤੱਕ ਇੱਕ ਹੋਰ ਗੱਲ ਦੱਸਦਾ ਜੋ ਗੋਲੀ ਚਲਾਈ ਪੁਲਿਸ ਮੁਲਾਜ਼ਮਾਂ ਨੇ ਚਲਾਈ ਪੁਲਿਸ ਮੁਲਾਜ਼ਮ ਬਾਕੀ ਵੀ ਹਾਜ਼ਰ ਸੀ ਅਫਸਰ ਵੀ ਹਾਜ਼ਰ ਸੀ ਉਸ ਵਕਤ ਕੌਣ ਸੀ ਡੀਜੀਪੀ ਪੰਜਾਬ ਦਾ ਸਮੇਤ ਸੈਣੀ ਔਰ ਸਮੇਤ ਸੈਣੀ ਦੀ ਹਿਸਟਰੀ ਕੀ ਹੈ? ਟਵਾਣਾ ਸਾਹਿਬ ਇੱਕ ਤਾਂ ਸਰ ਮੈਨੂੰ ਥੋੜਾ ਜਿਹਾ ਸਮਝਾ ਦਿਓ ਸਰ ਟਵਾਣਾ ਸਾਹਿਬ ਸਰ ਤੁਹਾਡੇ ਲਈ ਬੇਅਦਬੀ ਦਾ ਮੁੱਦਾ ਵੱਡਾ ਹੈ ਜਾਂ ਗੋਲੀ ਕਾਂਡ ਦਾ ਮੁੱਦਾ ਵੱਡਾ? ਦੇਖੋ ਬੇਅਦਬੀ ਤੋਂ ਵੱਡਾ ਮੁੱਦਾ ਹੋ ਹੀ ਸਕਦਾ ਗੁਰੂ ਸਾਹਿਬ ਹੈ ਤਾਂ ਲੱਖ ਕੁਰਬਾਨੀਆਂ ਬੰਦਾ ਕਰ ਸਕਦਾ ਹੈ ਸਰ ਮੈਂ ਬੇਅਦਬੀ ਦੇ ਸਵਾਲ ਕਰਦਾ ਤੁਸੀਂ ਸਰ ਗੋਲੀ ਕਾਂਡ ਤੇ ਚੱਲ ਜਾਂਦੇ ਹੋ ਮੈਂ ਗੋਲੀ ਕਾਂਡ ਦਾ ਸਵਾਲ ਕਰਦਾ ਸਰ ਤੁਸੀਂ ਕਿਤੇ ਹੋਰ ਚੱਲ ਜਾਂਦੇ ਹੋ ਕੇਪੀ ਦੇ ਸਾਰੇ ਮੁੱਦੇ ਜੁੜੇ ਹੋਏ ਮੁੱਦੇ ਨੇ ਸਰ ਜੁੜੇ ਹੋਏ ਨਾ ਫਿਰ ਸਰ ਉਹਨੂੰ ਉਸ ਤਰੀਕੇ ਨਾਲ ਟੈਕਲ ਕਰੀਏ ਨਾ ਆਪਾਂ ਬੇਅਦਬੀ ਦੇ ਆਪਾਂ ਬੇਅਦਬੀ ਦੀ ਗੱਲ ਕਰੀਏ ਬੇਅਦਬੀ ਤਾਂ ਆਪਾਂ ਥੋੜਾ ਪਹਿਲਾਂ ਚਲੇ ਜਾਈਏ ਜਿਹੜਾ ਜੋ ਕਡਰਾਮਾ ਵਾਪਰੀਆਂ ਨੇ ਪੰਜਾਬ 'ਚ ਉਸ ਤੋਂ ਪਹਿਲਾਂ ਜਿਸ ਤਰ੍ਹਾਂ ਸਰਸੇ ਵਾਲੇ ਸਾਧ ਨੇ ਗੁਰੂ ਸਾਹਿਬ ਦਾ ਸਵਾਂਗ ਰਚਿਆ ਜਿਸ ਤਰ੍ਹਾਂ ਉਹਨਾਂ ਨੇ ਧਮਕੀਆਂ ਦਿੱਤੀਆਂ ਪੋਸਟਰ ਲਿਖ ਕੇ ਲਾਏ ਵੀ ਅਸੀਂ ਤੁਹਾਡੇ ਗੁਰੂ ਸਾਹਿਬ ਦੀ ਇੱਥੇ ਲੈ ਕੇ ਚੱਕ ਕੇ ਲੈ ਕੇ ਆਇਆ ਮੈਂ ਤੁਹਾਡੇ ਪੱਤਰੇ ਖੜਾਵਾਂ ਰੂੜੀਆਂ ਤੇ ਉਹਨਾਂ ਨੇ ਚੈਲੰਜ ਵੀ ਕੀਤਾ ਗਿਆ ਉਹ ਚੈਲੰਜ ਸਰਕਾਰ ਨੂੰ ਦਿਖੇ ਨਹੀਂ ਬਿਲਕੁਲ ਉਸ ਸਮੇਂ ਦੀ ਸਰਕਾਰ ਨੂੰ ਤੇ ਕਿਹਨੂੰ ਬਚਾਇਆ ਮੈਂ ਜਿਹੜੀ ਮੈਂ ਗੱਲ ਕਰਨਾ ਉਸ ਟਾਈਮ ਦਾ ਡੀਜੀਪੀ ਸੀ ਪੰਜਾਬ ਦਾ ਸਮੇਤ ਸੈਣੀ ਸੀ ਉਹ ਡੀਜੀਪੀ ਨੇ ਜੋ ਕੁਛ ਪਹਿਲਾਂ ਕੀਤਾ ਸਿੱਖਾਂ ਜਿੰਨਾ ਰੋਸ ਉਸ ਡੀਜੀਪੀ ਪ੍ਰਤੀ ਸੀ ਔਰ ਖਾਸ ਕਰਕੇ ਅਕਾਲੀ ਦਲ ਦੇ ਵੱਡੇ ਵੱਡੇ ਲੀਡਰ ਇਹ ਕਹਿ ਜਾਂਦੇ ਜਦੋਂ ਸਾਡੀ ਸਰਕਾਰ ਆਉਂਦੀ ਅਸੀਂ ਇਹਦੇ ਖਿਲਾਫ਼ ਕਾਰਵਾਈ ਕਰਾਂਗੇ ਤੇ ਉਹਨੂੰ ਡੀਜੀਪੀ ਲਾਇਆ ਗਿਆ ਪੰਜਾਬ ਦਾ ਡੀਜੀਪੀ ਸਵੇਤ ਸੈਣੀ ਹੈ ਸਰ ਸੁਖਵੀਰ ਸਿੰਘ ਬਾਦਲ ਹੋਮ ਮਿਨਿਸਟਰ ਨੇ ਤੇ ਫਿਰ ਜ਼ਿੰਮੇਵਾਰੀ ਕਿਹਦੀ ਬਣਦੀ ਹੈ ਬੜੀ ਸਿੱਧੀ ਜੀ ਗੱਲ ਹੈ ਨਾ ਇਹ ਸਾਰਾ ਕੁਛ ਇਹਨਾਂ ਪਤਾ ਸੀ ਵੀ ਕੌਣ ਕਰਨ ਵਾਲਾ ਦੇਖੋ ਜੇ ਪੁਲਿਸ ਨੇ ਗੋਲੀ ਚਲਾਈ ਹੈ ਤਾਂ ਪੁਲਿਸ ਵਾਲਾ ਤਾਂ ਟੈਂਟੀ ਪੇ ਬੜੇ ਆਸਾਨੀ ਨਾਲ ਕੀਤੇ ਜਾ ਸਕਦੇ ਨਾ ਠੀਕ ਤੇ ਹੁਣ 6 ਸਾਲ ਦੇ ਵਿੱਚ ਬਿਲਕੁਲ ਕੁਛ ਨਹੀਂ ਕੀਤੀ ਠੀਕ ਕੁਲਦੀਪ ਧਾਲੀਵਾਲ ਕੁਲਦੀਪ ਧਾਲੀਵਾਲ ਬਲਾਤਕਾਰੀ ਰਾਮ ਰਹੀਮ ਨੂੰ ਤੁਸੀਂ ਇਸ ਪੂਰੇ ਮਾਮਲੇ ਵਿੱਚ ਦੋਸ਼ੀ ਮੰਨਦੇ ਹੋ? ਤੇ ਦੇਖੋ ਇਹ ਜਾਂਚ ਦਾ ਵਿਸ਼ਾ ਦੋਸ਼ੀ ਹੈ ਜਾਂ ਨਹੀਂ ਹੈ ਉਹਨੇ ਅੱਗੋਂ ਗੱਲ ਕਹੀ ਕਿ ਜਿਹੜਾ ਮੂਰੇ ਮੁੱਖ ਦੋਸ਼ੀ ਸੀ ਉਹਦਾ ਤਾਂ ਕਤਲ ਹੋ ਗਿਆ ਜੇਲ੍ਹ ਦੇ ਵਿੱਚ। ਕਲੀਅਰ ਸਾਹਿਬ ਰਾਮ ਰਹੀਮ ਦੇ ਮੁੱਦੇ ਤੇ ਤੁਸੀਂ ਵੀ ਚੁੱਪ ਬੈਠੇ ਹੋ ਕਿਉਂ? ਕੇਪੀ ਜੀ ਅਸੀਂ ਕਿਸੇ ਮੁੱਦੇ ਤੇ ਚੁੱਪ ਨਹੀਂ ਅਸੀਂ ਸਿੰਪਲ ਤੇ ਸਿੱਧੀ ਇੱਕ ਗੱਲ ਕਹਿੰਦੇ ਆ ਕਿ ਸਿਆਸਤ ਛੱਡ ਕੇ ਸਹੀ ਦਿਸ਼ਾ ਦੇ ਵਿੱਚ ਜਾਂਚ ਕਰੋ ਔਰ ਦੋਸ਼ੀ ਜਿਹੜਾ ਵੀ ਹੈ ਉਹਨੂੰ ਲਿਆ ਕੇ ਲੋਕਾਂ ਦੀ ਕਚਹਿਰੀ ਦੇ ਵਿੱਚ ਨੰਗਾ ਕਰੋ ਤੇ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਪਰ ਉਹਰੇ ਗੱਲ ਕੀ ਹੈ? ਗੱਲ ਇਹ ਹੈ ਕਿ ਬੇਅਦਬੀ ਵਾਲੇ ਪਾਸੇ ਸਰਕਾਰ ਦਾ ਕੋਈ ਧਿਆਨ ਨਹੀਂ। ਕਲੀਅਰ ਸਾਹਿਬ ਇੱਕ ਮਿੰਟ ਸਰ ਇੱਕ ਮਿੰਟ ਮੈਂ ਅੱਜ ਤੁਹਾਨੂੰ ਪੂਰਾ ਮੌਕਾ ਮਿਲੂਗਾ ਜੀ ਸਾਰਿਆਂ ਨੂੰ। ਕਲੀਅਰ ਸਾਹਿਬ ਮੈਂ ਸਵਾਲ ਇਹ ਕਰ ਰਿਹਾ ਸੀਗਾ ਤੁਸੀਂ ਪਹਿਲਾਂ ਕਿਹਾ ਕਿ ਨਵਜੋਤ ਸਿੰਘ ਸਿੱਧੂ ਸੁਖਜਿੰਦਰ ਸਿੰਘ ਰੰਧਾਵਾ ਇਹ ਸਾਰੇ ਦੋਸ਼ੀ ਹੈਗੇ ਆ ਜਿਨ੍ਹਾਂ ਨੇ ਇਹ ਸਵਾਲ ਨਹੀਂ ਕੀਤਾ ਕੈਪਟਨ ਅਮਰਿੰਦਰ ਸਿੰਘ ਦੇ ਕੋਲੇ। ਸਰ ਮੈਂ ਤਾਂ ਤੁਹਾਨੂੰ ਸਿੰਪਲ ਸਵਾਲ ਕਰ ਰਿਹਾ ਰਾਮ ਰਹੀਮ ਨੂੰ ਅਕਾਲੀ ਦਲ ਦੋਸ਼ੀ ਮੰਨਦਾ ਜਾਂ ਨਹੀਂ? ਮੈਂ ਇਹ ਗੱਲ ਕਹਿਣਾ ਜੀ ਕਿ ਅਗਰ ਇਸ ਜਾਂਚ ਦੇ ਵਿੱਚ ਰਾਮ ਰਹੀਮ ਦਾ ਵੀ ਨਾਮ ਆਉਂਦਾ ਤਾਂ ਉਹਨੂੰ ਵੀ ਲਿਆ ਕੇ ਸਖਤ ਤੋਂ ਸਖਤ ਸਜ਼ਾ ਦਿਓ। ਕੋਈ ਸਰ ਹਜੇ ਇੰਤਜ਼ਾਰ ਹੈ ਰਾਮ ਰਹੀਮ ਦਾ ਨਾਮ ਨਹੀਂ ਹੈਗਾ। ਕਲੀਅਰ ਸਾਹਿਬ ਅਕਾਲੀ ਦਲ ਰਾਮ ਰਹੀਮ ਦੇ ਨਾਮ ਤੋਂ ਕਿਉਂ ਭਜਦਾ? ਅਸੀਂ ਕਿਸੇ ਦੇ ਨਾਂ ਤੋਂ ਨਹੀਂ ਭਜਦੇ ਕੇਪੀ ਜੀ। ਤੁਸੀਂ ਜਾਣ ਬੁੱਝ ਕੇ ਉਹ ਚੀਜ਼ ਨੂੰ ਭਜਾਉਣਾ ਚਾਹੁੰਦੇ ਹੋ। ਮੈਂ ਤਾਂ ਕਹਿਣਾ ਸਰ ਮੈਂ ਤਾਂ ਸਵਾਲ ਖੜਾ ਕਰੂੰਗਾ ਕਲੀਅਰ ਸਾਹਿਬ ਮੈਂ ਸਵਾਲ ਖੜਾ ਕਰ ਰਿਹਾ ਵਾਰ-ਵਾਰ ਕਰ ਰਿਹਾ ਰਾਮ ਰਹੀਮ ਸ਼੍ਰੋਮਣੀ ਅਕਾਲੀ ਦਲ ਦੀ ਨਜ਼ਰ ਵਿੱਚ ਦੋਸ਼ੀ ਹੈ ਜਾਂ ਨਹੀਂ? ਮੇਰੀ ਗੱਲ ਸੁਣੋ ਕੇਪੀ ਜੀ, ਰਾਮ ਰਹੀਮ ਦੋਸ਼ੀ ਉਹਨੂੰ ਸਜ਼ਾ ਮਿਲਣੀ ਚਾਹੀਦੀ। ਪਰ ਅੱਜ 4.5 ਸਾਲ ਕਾਂਗਰਸ ਕੁੰਵਰ ਵਿਜੇ ਪ੍ਰਤਾਪ ਤੁਸੀਂ ਮੈਨੂੰ ਦੱਸੋ ਇਨਵੈਸਟੀਗੇਸ਼ਨ ਕਰਨ ਗਿਆ? ਉਹ ਤਾਂ ਪੁੱਛਤਾਛ ਕਰਨ ਗਿਆ।
और हुण डॉक्यूमेंट्स लीक हो गए, रिवील हो गए कि हरियाणा सरकार ने राम रहीम तो पूछताछ की इजाजत देती थी, कुमार विजय प्रताप वो तो पूछगिछ करन क्यों नहीं गया, कांग्रेस सरकार ये भी दसे किते ना किते अपनियां नाकामियां नूं लुकाउण लिए श्रोमणी अकाली दल नूं ये गल्लां ते सवाल खड़े करने, ये कांग्रेस की और आम आदमी पार्टी की भी एक बहुत वड्डी मैं गल कहना कि साजिश है। नहीं, मैं एक गल पुछदा के पी जी थोड़े प्लेटफॉर्म तो, अज साढ़े चार साल तो श्रोमणी अकाली दल पावर च नहीं है, बीजेपी के हुण असीं भाईवाल नहीं है, असीं अज भी कहने के गुरु साहब का मुद्दा वड्डा, बेअदबी का मुद्दा वड्डा, उहदी जांच करो, दोषी अगे लियाओ, जिहड़ियां फिल्मी कहानियां घड़दे हो या जाण बुझ के जिहड़ी एक गोली कांड की सियासत नूं फिल्मी रंगत दिंदे हो जिवें कि हाई कोर्ट ने कहा, ਉਹਨੂੰ ਵੀ ਜਾਂਚ ਕਰੋ, ਪਰ ਬੇਅਦਬੀ ਆ ਸਾਡੇ ਗੁਰੂ ਸਾਹਿਬ ਦਾ ਮੁੱਦਾ ਵੱਡਾ, ਉਹਦੀ ਵੀ ਜਾਂਚ ਕਰੋ, ਔਰ ਲੋਕਾਂ ਨਾਲ ਗੁਟਕਾ ਸਾਹਿਬ ਚੱਕ ਕੇ ਜਿਹੜੇ ਵਾਅਦੇ ਕੀਤੇ ਨੇ ਉਹ ਵੀ ਪੂਰੇ ਕਰੋ, ਕਿਉਂਕਿ ਇਹ ਜਿਹੜਾ ਹੁਣ ਡਰਾਮਾ ਰਚਿਆ ਜਾ ਰਿਹਾ ਕਾਂਗਰਸ ਦੇ ਲੀਡਰਾਂ ਵੱਲੋਂ, ਇਹ ਕਿਤੇ ਨਾ ਕਿਤੇ ਉਹ 100 ਚੋਂ ਬਾਹਰ ਨਿਕਲਣ ਦਾ ਡਰਾਮਾ, ਇਹ ਹੋਰ ਇਹ ਤੋਂ ਵੱਧ ਕੇ ਕੁਛ ਨਹੀਂ ਹੈਗਾ। ਕਲੇਰ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਇਹ ਫਿਲਮੀ ਡਰਾਮਾ ਕੀਤਾ ਜਾ ਰਿਹਾ, ਫਿਲਮ ਹੈ ਜਿਹੜੀ ਉਹ ਖਤਮ ਹੋਣੀ ਚਾਹੀਦੀ ਹੈ, ਜਿਹੜੇ ਰਾਮ ਰਹੀਮ ਦੀਆਂ ਫਿਲਮਾਂ ਤੁਹਾਡੇ ਵੇਲੇ ਰਿਲੀਜ਼ ਹੋਈਆਂ ਉਹਦੇ ਬਾਰੇ ਅਕਾਲੀ ਦਲ ਆਪਦਿਆਂ ਨੂੰ ਗੁਨਾਹਗਾਰ ਮੰਨਦਾ? ਕੇਪੀ ਜੀ, ਫਿਲਮਾਂ ਰਿਲੀਜ਼ ਹੋਣੀਆਂ ਇਹ ਸਾਰੀਆਂ ਸਰਕਾਰਾਂ 'ਚ ਹੁੰਦੀਆਂ ਰਹੀਆਂ, ਕੋਈ ਸ਼੍ਰੋਮਣੀ ਅਕਾਲੀ ਦਲ ਵੇਲੇ ਅਗਰ ਕੋਈ ਰਿਲੀਜ਼ ਹੋਈ ਹੈ ਨਹੀਂ ਹੋਈ ਸ਼੍ਰੋਮਣੀ ਅਕਾਲੀ ਦਲ ਕੋਈ ਖਾਸ ਗੱਲ ਨਹੀਂ, ਸਾਰੀਆਂ ਸਟੇਟਾਂ 'ਚ ਹੁੰਦੀ। ਅੱਛਾ, ਖਾਸ ਗੱਲ ਨਹੀਂ ਇਹ, ਖਾਸ ਗੱਲ ਨਹੀਂ ਕਿ ਬੇਅਦਬੀ ਦੀ, ਸੋ ਤੁਸੀਂ ਸਵਾਲ ਰੈਲੇਵੈਂਟ ਕਰੋ, ਸਾਰੇ ਉਹਦੇ ਨਾਲ ਜੁੜਿਆ ਹੋਇਆ ਸਰ, ਕਲੀਅਰ ਸਾਹਿਬ ਉਹਦੇ ਨਾਲ ਜੁੜਿਆ ਹੋਇਆ ਇਹ ਸਵਾਲ ਜੁੜਿਆ ਹੋਇਆ ਸਰ, ਫਿਲਮ ਰਿਲੀਜ਼ ਦਾ ਮੈਂ ਗੱਲ ਕਹਿਣਾ, ਮੈਂ ਤਾਂ ਇਹ ਗੱਲ ਕਹਿਣਾ ਕਿ ਅਗਰ ਸਵਾਲ ਹੋਵੇ, ਮੈਂ ਆ ਰਿਹਾ, ਟਵਾਣਾ ਸਾਹਿਬ ਆ ਰਿਹਾ, ਪਲੀਜ਼ ਟਵਾਣਾ ਸਾਹਿਬ ਆ ਰਿਹਾ, ਟਵਾਣਾ ਸਾਹਿਬ ਆ ਰਿਹਾ, ਮੇਰੀ ਗੱਲ ਸੁਣੋ ਕੇਪੀ ਜੀ, ਅਗਰ ਕੋਈ ਦੋਸ਼ੀ ਹੈ ਉਹਨੂੰ ਲਿਆ ਕੇ ਸਜ਼ਾ ਦਿਓ, ਗੱਲ ਤਾਂ ਉਰੇ ਮੁੱਕਦੀ ਹੈ, ਜਿਹੜੀ ਆਪਾਂ ਇਧਰ ਉਧਰਲੀਆਂ ਗੱਲਾਂ ਕਰ ਲਾਂਗੇ ਆਹੀ ਕੁਮਾਰ ਵਿਜੇ ਪ੍ਰਤਾਪ ਕਰਦਾ ਰਿਹਾ। ਠੀਕ ਠੀਕ, ਇੱਕ ਗੱਲ ਦੱਸੋ, ਕਲੀਅਰ ਸਾਹਿਬ, ਕਲੀਅਰ ਸਾਹਿਬ, ਤੁਸੀਂ ਬਹੁਤ ਸਿਆਣੇ ਹੋ, ਇੱਕ ਇੱਕ ਕੋਰਟ ਕਪੂਰਾ ਦੀ ਗੋਲੀ ਕਾਂਡ ਦੇ ਵਿੱਚ ਅਕਸ਼ੇ ਕੁਮਾਰ ਨੂੰ ਬੁਲਾਉਣ ਦਾ ਕੋਈ ਉਸ ਜਾਂਚ ਨਾਲ ਕੋਈ ਤੁਕਬੰਦੀ ਸੀਗੀ? ਇਹ ਕਿਉਂਕਿ ਜਾਂਚ ਨੂੰ ਜਾਣ ਬੁੱਝ ਕੇ ਉਹਦਾ ਦਾਇਰਾ ਸਨਸਨੀਖੇਜ਼ ਵਿੱਚ ਬਣਾਉਣਾ, ਠੀਕ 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 ਹੈ, ਬਾਦਲਾਂ ਵਾਲੇ ਬੇਅਦਬੀ ਹੋਈ ਹੈ, ਕੈਪਟਨ ਵਾਲੇ ਕੀ ਹੋਇਆ, ਸਵਾਲ ਇਹੀ ਹੈ, ਵਾਪਸ ਆ ਰਹੇ। ਇੱਕ ਫਿਰ ਤੁਹਾਡਾ ਸਵਾਗਤ ਕਰਦੇ ਹਾਂ, ਕੌਣ ਦਵਾਏਗਨ ਸਾਹਿਬ, ਵੱਡਾ ਸਵਾਲ ਇੱਕੋ ਪੁੱਛ ਰਹੇ ਕਿ 1 ਜੂਨ 2015 ਤੋਂ 1 ਜੂਨ 2021 ਤੱਕ ਹਾਕਮਾਂ ਨੇ ਬੇਅਦਬੀ ਦੇ ਮੁੱਦੇ 'ਤੇ ਕਿਹੜੀ ਕਾਰਵਾਈ ਕੀਤੀ? ਟਵਾਣਾ ਸਾਹਿਬ, ਇੱਕ ਮਿੰਟ ਮੈਂ ਆ ਰਿਹਾ ਤੁਹਾਡੇ ਕੋਲ, ਕੁਲਦੀਪ ਸਿੰਘ ਧਾਲੀਵਾਲ, ਰਾਮ ਰਹੀਮ ਨੂੰ ਬੀਜੇਪੀ ਪਹਿਲੀ ਨਜ਼ਰ ਵਿੱਚ ਮੁਲਜ਼ਮ ਮੰਨਦੀ ਹੈ? ਨਹੀਂ, ਦੇਖੋ ਕੇਪੀ, ਜੇ ਕਾਨੂੰਨ ਉਹਨਾਂ ਨੂੰ ਮੁਲਜ਼ਮ ਮੰਨਦਾ ਤਾਂ ਬੀਜੇਪੀ ਵੱਲੋਂ ਕੋਈ ਇਤਰਾਜ਼ ਨਹੀਂ, ਔਰ ਜਿਵੇਂ ਕਲੀਅਰ ਸਾਹਿਬ ਨੇ ਦੱਸਿਆ, ਬੀਜੇਪੀ ਤਾਂ ਕਿਸੇ ਵੀ ਹਾਲਤ ਦੇ ਵਿੱਚ ਕੋਈ ਰੋੜਾ ਨਹੀਂ, ਕਿਉਂਕਿ ਬੇਅਦਬੀ ਦਾ ਮਾਮਲਾ ਸਾਡੇ ਭਾਵਨਾ ਨਾਲ, ਸਾਡੇ ਸੰਸਕ੍ਰਿਤੀ ਨਾਲ, ਸਾਡੇ ਸੰਸਕਾਰਾਂ ਨਾਲ ਜੁੜਿਆ ਹੋਇਆ, ਔਰ ਜੇ ਉਹ ਦੋਸ਼ੀ ਹੈ ਤਾਂ ਜਿੱਥੇ ਮਰਜ਼ੀ ਉਹਨੂੰ ਪੇਸ਼ ਕਰਨਗੇ। ਬੀਜੇਪੀ ਡਿਮਾਂਡ ਕਰਦੀ ਹੈ, ਬੀਜੇਪੀ ਡਿਮਾਂਡ ਕਰਦੀ ਹੈ ਕਿ ਰਾਮ ਰਹੀਮ ਨੂੰ ਲਿਆਦਾ ਜਾਵੇ ਇੱਥੇ, ਪੁੱਛਗਿੱਛ ਕੀਤੀ ਜਾਵੇ। ਜੇ ਬਿਲਕੁਲ, ਜੇ ਕੋਰਟ ਦੇ ਵਿੱਚ ਜ਼ਰੂਰਤ ਹੈ ਜ਼ਰੂਰ ਲਿਆਂਦਾ ਜਾਵੇ, ਔਰ ਉਹਦੇ 'ਚ ਨਾ ਸਾਡੀ ਹਰਿਆਣਾ ਸਰਕਾਰ ਨਾ ਕੇਂਦਰ ਸਰਕਾਰ ਕੋਈ ਵੀ ਉਹਦੇ ਵਿੱਚ ਦਖਲ ਦੇਊਗੀ। ਅੱਛਾ, ਕੈਪਟਨ ਅਮਰਿੰਦਰ ਸਿੰਘ ਇਨਸਾਫ ਨਹੀਂ ਦਿਵਾ ਸਕੇ, ਕੈਪਟਨ ਅਮਰਿੰਦਰ ਸਿੰਘ ਨੂੰ ਦੋਸ਼ੀ ਮੰਨਦੀ ਬੀਜੇਪੀ? ਕੈਪਟਨ ਅਮਰਿੰਦਰ ਸਿੰਘ ਨੂੰ ਬਿਲਕੁਲ ਦੋਸ਼ੀ ਮੰਨਦੇ ਆ, ਕਿਉਂਕਿ ਉਹਨਾਂ ਨੇ ਪਹਿਲਾਂ ਦਾ 4.5 ਸਾਲ ਕੋਈ ਵੀ ਕੰਮ ਨਹੀਂ ਕੀਤਾ, ਜਿਵੇਂ ਮੈਂ ਦੱਸਿਆ ਕਿ ਉਹਨਾਂ ਨੇ ਕੋਈ ਵੀ ਸਰ ਕੈਪਟਨ ਅਮਰਿੰਦਰ ਸਿੰਘ ਨੂੰ ਦੋਸ਼ੀ ਮੰਨਦੇ, ਤੁਸੀਂ ਰਾਮ ਰਹੀਮ ਨੂੰ ਦੋਸ਼ੀ ਕਿਉਂ ਨਹੀਂ ਮੰਨਦੇ ਪਏ? ਕੁਲਦੀਪ ਧਾਲੀਵਾਲ, ਰਾਮ ਰਹੀਮ ਨੂੰ ਦੋਸ਼ੀ ਕਿਉਂ ਨਹੀਂ ਮੰਨਦੇ ਪਏ? ਉਦੋਂ ਕਹਿਣ ਲੱਗਾ ਡਰ ਲੱਗਦਾ ਸਰ, ਕਿਸੇ ਨੂੰ ਦੋਸ਼ੀ ਕਹਿਣਾ ਨਾ ਕਹਿਣਾ ਕਾਨੂੰਨ ਦਾ ਕੰਮ। ਤੇ ਫਿਰ ਸਰ ਕੈਪਟਨ ਅਮਰਿੰਦਰ ਸਿੰਘ ਨੂੰ ਦੋਸ਼ੀ ਤੁਸੀਂ ਕਿਵੇਂ ਕਹਿ ਰਹੇ ਹੋ ਫਿਰ? ਮੈਂ ਕੈਪਟਨ ਅਮਰਿੰਦਰ ਸਿੰਘ ਦਾ ਸਪੋਰਟਰ ਹੀ ਹੈਗਾ ਸਰ, ਧਾਲੀਵਾਲ ਸਾਹਿਬ, ਮੈਂ ਬੇਅਦਬੀ ਦੇ ਮੁੱਦੇ ਤੇ ਨਹੀਂ ਕਿਹਾ ਸਰ, ਇਨਸਾਫ ਨਾ ਦਵਾਉਣ ਦੇ ਦੋਸ਼ੀ, ਬੇਅਦਬੀ ਦੇ ਮੁੱਦੇ ਤੇ ਦੋਸ਼ੀ ਨਹੀਂ ਕਿਹਾ ਮੈਂ। ਠੀਕ ਹੈ ਟਵਾਣਾ ਸਾਹਿਬ, ਠੀਕ ਹੈ ਸਰ, ਠੀਕ ਹੈ ਟਵਾਣਾ ਸਾਹਿਬ, ਸਰ ਇਹ ਦੋਨੋਂ ਪਾਰਟੀਆਂ ਬੈਠੀਆਂ, ਦੋਨੋਂ ਪਾਰਟੀਆਂ ਰਾਮ ਰਹੀਮ ਦੇ ਮੁੱਦੇ ਤੇ ਨਹੀਂ ਬੋਲਦੀਆਂ ਪਈਆਂ, ਤੁਸੀਂ ਇਹ ਮੁੱਦਾ ਸ਼ੁਰੂ ਕੀਤਾ ਸੀਗਾ ਟਵਾਣਾ ਸਾਹਿਬ? ਮੈਂ ਆ ਰਿਹਾ ਕਲੀਅਰ ਸਾਹਿਬ, ਕਲੀਅਰ ਸਾਹਿਬ ਪਲੀਜ਼, ਕਲੀਅਰ ਸਾਹਿਬ ਪਲੀਜ਼, ਕਲੀਅਰ ਸਾਹਿਬ ਆ ਰਿਹਾ, ਸਰ ਆ ਰਿਹਾ, ਬਿਲਕੁਲ ਗਲਤ ਗੱਲ ਹੈ, ਕਲੀਅਰ ਸਾਹਿਬ ਆ ਰਿਹਾ, ਮੈਂ ਕਹਿ ਚੁੱਕਿਆ ਜੇ ਰਾਮ ਰਹੀਮ, ਜੇ ਗੁਰਮੀਤ ਰਾਮ ਰਹੀਮ, ਠੀਕ ਠੀਕ ਹੈ ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ ਠੀਕ ਹੈ, ਠੀਕ ਠੀਕ ਧਾਲੀਵਾਲ ਸਾਹਿਬ ਠੀਕ ਹੈ ਸਰ, ਵਾਪਸ ਆਊਂਗਾ ਸਰ, ਕਲੀਅਰ ਸਾਹਿਬ ਵਾਪਸ ਆ ਜਾਊਗਾ। ਹਾਂ ਮਿਸਟਰ ਟਵਾਣਾ, ਕੋਟ ਨਾ ਕਰੋ ਫਿਰ, ਇੱਕ ਸਵਾਲ ਮੈਂ ਕਲੀਅਰ ਸਾਹਿਬ ਨੂੰ ਪੁੱਛੂਗਾ, ਹਾਂ ਇੱਕ ਸਵਾਲ ਮੈਂ ਕਲੀਅਰ ਸਾਹਿਬ ਨੂੰ ਪੁੱਛੂਗਾ, ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਰਹੀ ਹੈ, ਹਿਸਟਰੀ ਰਹੀ ਹੈ, ਜੇ ਕਿਸੇ ਨੇ ਕੋਈ ਗ੍ਰਾਹ ਕੀਤਾ ਹੈ, ਧਾਰਮ ਨੂੰ ਗ੍ਰਾਹ ਕੀਤਾ ਹੈ, ਤਾਂ ਜਦ ਤੱਕ ਉਹ ਬੰਦਾ ਅਕਾਲ ਤਖ਼ਤ ਸਾਹਿਬ ਤੇ ਪੇਸ਼ ਨਹੀਂ ਹੋਇਆ, ਨਾ ਉਹਨੂੰ ਸਜ਼ਾ ਹੋਈ ਹੈ, ਨਾ ਉਹਨੂੰ ਮਾਫ਼ੀਨਾਮਾ ਮਿਲਿਆ,
ਰਾਮ ਰਹੀਮ ਨੇ ਕੀ ਗਲਤੀ ਕੀਤੀ ਸੀ ਇਹਨੂੰ ਅਕਾਲ ਤਖਤ ਸਾਹਿਬ ਦੇ ਬਗੈਰ ਪੇਸ਼ ਕਰਨ ਤੋਂ ਮਾਫੀ ਦਿੱਤੀ ਗਈ ਕੇਪੀ ਜੀ ਦਾ ਜਵਾਬ ਆ ਰਿਹਾ ਕਲੀਅਰ ਸਾਹਿਬ ਆ ਰਿਹਾ ਮੇਰਾ ਸਵੇਰੇ ਸਵੇਰੀ ਸਵਾਲ ਸੁਣ ਲਿਓ ਜੇ ਰਾਮ ਰਹੀਮ ਕਿਸੇ ਗੱਲ ਦਾ ਦੋਸ਼ੀ ਨਹੀਂ ਸੀ ਤਾਂ ਉਹਨੂੰ ਕਿਉਂ ਬਗੈਰ ਉੱਥੇ ਬੁਲਾਏ ਤੋਂ ਕਿਵੇਂ ਮਾਫੀ ਦੇਗੀ ਔਰ ਉਹਦਾ ਫਿਰ ਗਨਾਹ ਕੀ ਸੀ ਤੇ ਜਦੋਂ ਲੋਕਾਂ 'ਚ ਰੋਸ ਪੈਦਾ ਹੋਇਆ ਫਿਰ ਇੱਕਦਮ ਪਿੱਛੇ ਮੁੜ ਕੇ ਫੈਸਲਾ ਵਾਪਸ ਲਿਆ ਗਿਆ ਬੋਲੋ ਏਪੀ ਜੀ ਪਹਿਲੀ ਗੱਲ ਤਾਂ ਇਹ ਕਿ ਰਾਮ ਰਹੀਮ ਨੂੰ ਚਾਹੇ ਉਹ ਘੜੀਸ ਕੇ ਲੈ ਕੇ ਆਓ ਅਗਰ ਉਹ ਦੋਸ਼ੀ ਹੈ ਬੇਅਦਬੀਆਂ ਦਾ ਘੜੀਸ ਕੇ ਲੈ ਕੇ ਆਉਣਾ ਚਾਹੀਦਾ ਸ਼੍ਰੋਮਣੀ ਅਕਾਲੀ ਦਲ ਐਸੇ ਦੋਸ਼ੀ ਬੰਦੇ ਦਾ ਕਦੇ ਸਾਥ ਨਹੀਂ ਦਿੰਦਾ ਪਹਿਲੀ ਗੱਲ ਦੂਜੀ ਗੱਲ ਮੈਂ ਹੈਰਾਨ ਹਾਂ ਕਿ ਟਿਵਾਣਾ ਸਾਹਿਬ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਲੰਬਾ ਸਮਾਂ ਟੌੜਾ ਸਾਹਿਬ ਨੂੰ ਇੰਨੀ ਨੇੜੇ ਦੇਖਿਆ ਸ਼੍ਰੋਮਣੀ ਕਮੇਟੀ ਨੂੰ ਦੇਖਿਆ ਟਿਵਾਣਾ ਸਾਹਿਬ ਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਹੈ ਕਿ ਅਕਾਲ ਤਖਤ ਸਾਹਿਬ ਤੇ ਸਿਰਫ ਉਹਨੂੰ ਬੁਲਾਇਆ ਜਾ ਸਕਦਾ ਜਿਹੜਾ ਸਿੱਖ ਹੋਵੇ ਰਾਮ ਰਹੀਮ ਨੂੰ ਹੁਕਮਨਾਮਾ ਜਿਹੜਾ ਸੀ ਉਹ ਸਿੱਖ ਸੰਗਤ ਨੂੰ ਦਿੱਤਾ ਗਿਆ ਸੀ ਕਿ ਰਾਮ ਰਹੀਮ ਨਾਲ ਕੋਈ ਮਿਲਵਰਤਨ ਨਹੀਂ ਰੱਖਣਾ ਰਾਮ ਰਹੀਮ ਦੇ ਨਾ ਉਹਨੂੰ ਰਾਮ ਰਹੀਮ ਦੇ ਖਿਲਾਫ ਕੋਈ ਸੀ ਸਿੱਖ ਸੰਗਤ ਨੂੰ ਕਿਹਾ ਗਿਆ ਸੀ ਕਿ ਰਾਮ ਰਹੀਮ ਨਾਲ ਰੋਟੀ ਬਾਟੀ ਦੀ ਸਾਂਝ ਨਹੀਂ ਕਰਨੀ ਸੋ ਕਿਤੇ ਨਾ ਕਿਤੇ ਆਪਾਂ ਦੋਨੋਂ ਗੱਲਾਂ ਨਾ ਕਰੀਏ ਤੁਸੀਂ ਸਿੱਖ ਹੋ ਕੇ ਅਕਾਲ ਤਖਤ ਦੀ ਮਰਿਆਦਾ ਨੂੰ ਜਾਣਦੇ ਹੋ ਤਾਂ ਤੁਸੀਂ ਐਸੀਆਂ ਗੱਲਾਂ ਨਾ ਕਰੋ ਮਾਫ਼ੀ ਉਹਨੂੰ ਦਿੱਤੀ ਹੋਈ ਨਹੀਂ ਗਈ ਰਾਮ ਰਹੀਮ ਦਾ ਰੋਲ ਕੀ ਮੰਨਦੇ ਹੋ ਤੁਸੀਂ ਪ੍ਰਸਾ ਮਨਜੀਤ ਸਿੰਘ ਇਹ ਸਾਰੇ ਬੇਅਦਬੀ ਦੇ ਮੁੱਦੇ ਤੇ ਦੇਖੋ ਰੋਲ ਤਾਂ ਵਾਕਿਆ ਹੀ ਹੁਣ ਜਿਹੜਾ ਸਾਰਿਆਂ ਸਾਹਮਣੇ ਉਹਨਾਂ ਨੇ ਚੈਲੰਜ ਕਰਕੇ ਕਿਹਾ ਸੀਗਾ ਜਿਹੜਾ ਬੁਰਜਵਾਰ ਸਿੰਘ ਪੋਸਟਰ ਲਾਏ ਸੀ ਇਹ ਆਪਣੀਆਂ ਸਾਰੀਆਂ ਗੱਲਾਂ ਰਿਪੋਰਟਾਂ 'ਚ ਆ ਗਈਆਂ ਮੀਡੀਆ 'ਚ ਆ ਗਈਆਂ ਆਪਾਂ ਗੱਲਾਂ ਕਰ ਚੁੱਕੇ ਹਾਂ ਪਰ ਮੈਨੂੰ ਅਫਸੋਸ ਹੈ ਕਿ ਜਿਹੜੀਆਂ ਸਾਡੀਆਂ ਪਾਰਟੀਆਂ ਉਹਨਾਂ ਨੂੰ ਨਾ ਤਾਂ ਬਹੁਤਾ ਲੋਕਾਂ 'ਤੇ ਭਰੋਸਾ ਨਾ ਆਪਣੀ ਕਾਰਗੁਜ਼ਾਰੀ ਜਾਂ ਵਿਕਾਸ ਦੇ ਜਿਹੜੇ ਅਜੇ ਤੱਕ ਕੰਮ ਕੀਤੇ ਆ ਨਾ ਉਹਨਾਂ 'ਤੇ ਭਰੋਸਾ ਨਾ ਆਪਣੇ ਪਾਰਟੀ ਦੇ ਸਟਰਕਚਰ 'ਤੇ ਵਰਕਰਾਂ 'ਤੇ ਭਰੋਸਾ ਕਿਹਦੇ 'ਤੇ ਭਰੋਸਾ ਆ ਇੱਧਰੋਂ ਵੋਟਾਂ ਲੈ ਲਓ ਸਾਧਾਂ ਦੇ ਕਰ ਲਓ ਸਾਧਾਂ ਨੂੰ ਚਾਰ ਪੈਸੇ ਦੇ ਦਿਓ ਉਹਨਾਂ ਦੇ ਡੇਰਿਆਂ ਨੂੰ ਮਜ਼ਬੂਤ ਕਰ ਦਿਓ ਉੱਥੇ ਲੁਕੇ ਛੁਪੇ ਮਿਲ ਲਓ ਕਈ ਵਾਰੀ ਓਪਨਲੀ ਮਿਲ ਲਓ ਉਹਨਾਂ ਦੇ ਗੋਡੀ ਹੱਥ ਲਾ ਦਿਓ ਅਤੇ ਤਾਂ ਕਿ ਵੋਟਾਂ ਚਾਰ ਮਿਲ ਜਾਣ ਇਹ ਕੀ ਸਾਡੀ ਰਾਜਨੀਤੀ ਕਿੱਥੋਂ ਇਨਸਾਫ਼ ਮਿਲ ਜੂਗਾ ਕਿਹੜਾ ਕਹੂਗਾ ਕਿ ਰਾਮ ਰਹੀਮ ਮਾੜਾ ਆ ਜਾਂ ਚੰਗਾ ਆ ਨਹੀਂ ਕਹਿਣਗੇ ਪਰ ਲੁਕੇ ਛੁਪੇ ਕਿਹਦੀਆਂ ਫੋਟੋਆਂ ਨਹੀਂ ਆ ਰਾਮ ਰਹੀਮ ਨਾਲ ਕਿਹੜੀ ਪਾਰਟੀ ਦੇ ਲੀਡਰ ਦੀਆਂ ਨਹੀਂ ਆ ਹੁਣ ਆਪਾਂ ਪਾਰਟੀਆਂ ਦੇ ਬੰਦੇ ਬੈਠੇ ਮੈਂ ਕਿਸੇ ਨੂੰ ਨਹੀਂ ਲਾ ਕੇ ਕਹਿੰਦਾ ਹਰ ਕੋਈ ਲੀਡਰ ਜਿਹੜਾ ਕੋਈ ਨਵੀਂ ਪਾਰਟੀ ਹੋਵੇ ਪੁਰਾਣੀ ਪਾਰਟੀ ਹੋਵੇ ਡੇਰਿਆਂ ਤੇ ਗੇੜੇ ਮਾਰਦੇ ਆ ਉਹ ਫੋਟੋਆਂ ਸਾਹਮਣੇ ਆਉਂਦੀਆਂ ਆ ਸਾਰਿਆਂ ਨੂੰ ਪਤਾ ਇਸ ਲਈ ਜੇ ਸਾਡੀ ਕਾਰਗੁਜ਼ਾਰੀ ਰਾਜਨੀਤਿਕ ਕਾਰਗੁਜ਼ਾਰੀ ਡੇਰਿਆਂ ਤੋਂ ਚੱਲੂਗੀ ਜਾਂ ਉਹਨਾਂ ਦੇ ਉਹਨਾਂ ਨੂੰ ਸਲਾਮ ਕਰਕੇ ਚੱਲੂਗੀ ਫਿਰ ਉਹਨਾਂ ਨੂੰ ਦੋਸ਼ੀ ਕਹਿਣਾ ਫਿਰ ਇਸ ਤਰੀਕੇ ਨਾਲ ਆਪਾਂ ਤਿਕੜਮ ਜ਼ਿਆਦਾ ਕਰਾਂਗੇ ਜ਼ੁਰਤ ਨਾ ਕਹਿ ਨਹੀਂ ਸਕਦੇ ਹੈਗੇ ਬਾਕੀ ਸਾਰਿਆਂ ਨੂੰ ਮੇਰਾ ਖਿਆਲ ਬੜਾ ਸਾਫ਼ ਪਤਾ ਆ ਭਾਵੇਂ ਉਹ ਜਿਹੜਾ ਜੈਤੋ ਦੇ ਵਿੱਚ ਬੰਬ ਧਮਾਕਾ ਹੋਇਆ ਉਹਦੀ ਕਾਰ ਕਿੱਥੇ ਗਈ ਉਹਦੀ ਸਾਰੀ ਉਹ ਕਿਸੇ ਨੇ ਬਾਅਦ ਵਿੱਚ ਉਹਦਾ ਵੀ ਨਹੀਂ ਕੀਤਾ ਇਹ ਸਾਰੀਆਂ ਕਿਉਂ ਜਿਹੜੀਆਂ ਸਾਰੀਆਂ ਕਾਰ ਪਾਰਟੀ ਅੱਜ ਦੀ ਡੇਟ ਦੇ ਵਿੱਚ ਉਹ ਸੱਤਾ ਨੂੰ ਪਿਆਰੀ ਆ ਸੱਤਾ ਨੂੰ ਪ੍ਰਮਾਣ ਆ ਇਨਸਾਫ਼ ਨੂੰ ਪ੍ਰਮਾਣ ਨਹੀਂ ਤੁਸੀਂ ਕੁਛ ਗੱਲਾਂ ਕੇ ਪੀ ਜੀ ਹੋਰ ਲੱਭ ਰਹੇ ਆ ਉਹ ਇਲਾਂ ਦੇ ਆਲਣੇ 'ਚ ਮਾਸ ਨਹੀਂ ਹੁੰਦਾ ਹੈ ਇਹ ਤੇ ਜਿੱਥੋਂ ਵੀ ਸੱਤਾ ਮਿਲੂਗੀ ਭਾਵੇਂ ਕਾਲੇ ਚੋਰ ਤੋਂ ਮਿਲ ਜੇ ਠੱਗ ਤੋਂ ਮਿਲ ਜੇ ਜਾਂ ਸਾਧਾਂ ਤੋਂ ਮਿਲ ਜੇ ਜਾਂ ਕਿਸੇ ਹੋਰ ਹੇਰਾ ਫੇਰੀ ਨਾਲ ਸ਼ਰਾਬਾਂ ਵੰਡ ਕੇ ਜਾਂ ਕੁਛ ਵੀ ਗੱਪਾਂ ਮਾਰ ਕੇ ਵੱਡੇ ਵੱਡੇ ਪ੍ਰੋਗਰਾਮ ਪੀ ਕੇ ਤੋਂ ਜਿਹੜਾ ਪ੍ਰਸ਼ਾਂਤ ਕਿਸ਼ੋਰ ਉਹਦੇ ਤੋਂ ਝੂਠ ਸੱਚ ਬਣਾ ਕੇ ਵੰਡ ਕੇ ਲੋਕਾਂ 'ਚ ਭਰਮਿਤ ਕਰਕੇ ਸੱਤਾ ਲੈਣੀ ਬਸ ਮੇਰਾ ਖਿਆਲ ਹੈ ਕੇ ਪੀ ਸਿੰਘ ਜਿਹੜਾ ਸਾਡਾ ਮਾਮਲਾ ਬਣਦਾ ਜੇ ਮੈਨੂੰ ਨਿੱਜੀ ਤੌਰ 'ਤੇ ਪੁੱਛੋ ਜਦ ਤੱਕ ਇਹ ਸਿਸਟਮ 'ਚ ਸੁਧਾਰ ਨਹੀਂ ਕਰਦੇ ਇਹ ਇੰਨਾ ਸੜ ਚੁੱਕਾ ਇੰਨਾ ਗਲ ਚੁੱਕਾ ਅਸੀਂ ਇਹਦੇ 'ਚੋਂ ਸੱਤਾ ਦੀ ਤੇ ਭਾਲ ਕਰ ਸਕਦੇ ਆ ਇਨਸਾਫ ਦੀ ਨਹੀਂ ਜਿਹਦੇ ਤੇ ਅੱਜ ਆਪਾਂ ਬਹਿਸ ਰੱਖੀ ਠੀਕ ਕਲੀਅਰ ਸਾਹਿਬ ਕਲੀਅਰ ਸਾਹਿਬ ਤੁਸੀਂ 2022 ਦੀਆਂ ਚੋਣਾਂ ਵਿੱਚ ਜਾਣਾ ਤੁਸੀਂ ਕਹਿ ਰਹੇ ਹੋ ਕਾਂਗਰਸ ਪਾਰਟੀ ਸਿਰਫ ਸਿਆਸਤ ਕਰਦੀ ਆ ਕੀ ਅਕਾਲੀ ਦਲ ਆਪਣੇ ਮੈਨੀਫੈਸਟੋ ਵਿੱਚ ਲਿਖ ਕੇ ਜਾਊਗਾ ਕਿ ਬੇਅਦਬੀ ਦੇ ਮੁੱਦੇ ਤੇ ਅਕਾਲੀ ਦਲ ਇਨਸਾਫ ਦਵਾਊਗਾ ਜੇ ਸਰਕਾਰ ਵਿੱਚ ਆਉਂਦਾ ਲਿਖ ਕੇ ਜਾਓਗੇ ਸਰ ਬਿਲਕੁਲ ਬੇਅਦਬੀ ਦਾ ਮੁੱਦਾ ਗੁਰੂ ਗ੍ਰੰਥ ਸਾਹਿਬ ਦਾ ਮੁੱਦਾ ਸਾਡੇ ਲਈ ਸਭ ਤੋਂ ਵੱਡਾ ਮੁੱਦਾ ਔਰ ਇਹ ਚੀਜ਼ ਸਾਡਾ ਮੈਨੀਫੈਸਟੋ ਦਾ ਕੀ ਸਾਡੀ ਰੂਹ ਦਾ ਹਿੱਸਾ ਹੈ ਔਰ ਇਹ ਤਾਂ ਨਿਸ਼ਚਿੰਤ ਹੀ ਹੋ ਜਾਓ 2022 ਦੇ ਵਿੱਚ ਇਹਦਾ ਇਨਸਾਫ ਹੋਊਗਾ
ਪਰ ਕੇਪੀ ਜੀ ਉਸ ਤੋਂ ਵੱਡੀ ਗੱਲ ਜਿਹੜੀ ਇੱਕ ਹੋਰ ਹੈ, ਮੈਂ ਬਾਰ ਬਾਰ ਇੱਕੋ ਗੱਲ ਕਹਿਣਾ ਕਿ ਬੇਅਦਬੀ ਦੀ ਆੜ ਦੇ ਵਿੱਚ ਸਿਆਸਤ ਕਿਉਂ ਕਰਦੇ ਨੇ? ਜੇ ਲੋਕ ਕਿਸੇ ਦਾ ਨਾਂ ਲੈਣਾ, ਉਹਦੇ ਖਿਲਾਫ ਸਬੂਤ ਲਿਆਉਣ, ਸਾਹਮਣੇ ਰੱਖਣ, ਲੋਕਾਂ ਦੀ ਕਚਹਿਰੀ 'ਚ ਉਹਨਾਂ ਦੇ ਚਿਹਰੇ ਨੰਗੇ ਕਰ ਦੇਣ, ਪਰ ਜਿਹੜੀਆਂ ਤੁਸੀਂ ਦੂਜੀਆਂ ਸੌਹਾਂ ਖਾਧੀਆਂ ਨੇ, ਲੋਕਾਂ ਨਾਲ ਕੀਤੇ ਵਾਅਦੇ ਤੁਸੀਂ ਪੂਰੇ ਨਹੀਂ ਕਰ ਪਾਏ, ਉਹਨੂੰ ਹੁਣ ਗੁਰੂ ਸਾਹਿਬ ਦੀ ਬੇਅਦਬੀ ਦਾ ਓਟ ਆਸਰਾ ਲੈ ਕੇ ਜੇ ਤੁਸੀਂ ਭੱਜਣ ਦੀ ਫਿਰਾਕ 'ਚੋਂ, ਤਾਂ ਮੈਂ ਕਹਿੰਦਾ ਕਾਂਗਰਸ ਤੇ ਕਾਂਗਰਸ ਦੇ ਸਾਰੇ MLA ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ ਇਹ ਸਭ ਤੋਂ ਵੱਡੇ ਦੋਸ਼ੀ ਨੇ। ਠੀਕ ਹੈ, ਮੈਂ ਹੋਰ ਥੋੜ੍ਹਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਵਾਂਗੇ। ਬ੍ਰੇਕ ਤੋਂ ਵਾਪਸ ਆ ਕੇ ਸਵਾਲ ਹੋਊਗਾ ਕਿ ਪੰਜਾਬ ਵਿੱਚ ਬੇਅਦਬੀ ਦੇ ਮੁੱਦੇ ਦੇ ਉੱਤੇ ਬਹੁਤ ਸਿਆਸਤ ਹੋਈ ਹੈ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਜਨਤਾ ਨੂੰ ਕਿਵੇਂ ਸਮਝਾਇਆ ਜਾਊਗਾ? ਕਿਉਂਕਿ ਉੱਥੇ ਤਾਂ ਹੁਣ ਮੋਰਚੇ ਲੱਗਣ ਦੀ ਤਿਆਰੀ ਹੋ ਰਹੀ ਹੈ, ਦੁਬਾਰਾ ਤੋਂ ਇੱਕ ਵਾਰ ਫਿਰ ਉਸ ਨੂੰ ਰਣਭੂਮੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵਾਪਸ ਆ ਰਿਹਾ। ਇੱਕ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਕੌਣ ਦਵਾਗਨ ਸਾਹਿਬ, ਵੱਡਾ ਸਵਾਲ ਇੱਕੋ ਪੁੱਛ ਰਹੇ, 1 ਜੂਨ 2015 ਤੋਂ 1 ਜੂਨ 2021 ਤੱਕ ਖਾਕਮਾਂ ਨੇ ਬੇਅਦਬੀ ਦੇ ਮੁੱਦੇ 'ਤੇ ਕਿਹੜੀ ਕਾਰਵਾਈ ਕੀਤੀ? ਕਿ 6 ਮਹੀਨਿਆਂ ਦੇ ਵਿੱਚ 6 ਸਾਲ ਪੁਰਾਣੇ ਮਾਮਲੇ ਦੇ ਵਿੱਚ ਇਨਸਾਫ ਮਿਲੇਗਾ? ਇਹ ਬਹੁਤ ਵੱਡਾ ਸਵਾਲ ਹੈ। ਅਰਸ਼ਦ ਸਿੰਘ ਕਲੇਰ ਸਰ, ਬੇਅਦਬੀ ਦੇ ਮੁੱਦੇ ਤੁਸੀਂ ਕਹਿ ਰਹੇ ਬਹੁਤ ਸਿਆਸਤ ਹੋ ਰਹੀ ਹੈ, ਮੈਂ ਤੁਹਾਡੀ ਗੱਲ ਨਾਲ ਐਗਰੀ ਕਰਦਾ ਹੋਇਆ ਅੱਗੇ ਵੱਧਦਾ। ਬੀੜ ਤਲਾਬ ਵਿੱਚ ਜੋ ਕੁਛ ਹੋਇਆ, ਅਕਾਲੀ ਦਲ ਦਾ ਉਸ 'ਤੇ ਪ੍ਰਤੀਕਰਮ ਕੀ ਹੈ? ਕੇਪੀ ਜੀ, ਮੈਂ ਫਿਰ ਦੁਬਾਰਾ ਕਹਿ ਰਿਹਾ ਕਿ ਬਹੁਤ ਮੰਦਭਾਗੀਆਂ ਘਟਨਾਵਾਂ ਨੇ, ਇਹ ਐਸੀਆਂ ਘਟਨਾਵਾਂ ਜਿਹੜੀਆਂ ਵੀ ਹੁੰਦੀਆਂ ਨੇ, ਔਰ ਉਹਦੇ ਵਿੱਚ ਜਿਹੜੀ ਹੁਣ ਸਿਆਸਤ ਉੱਭਰ ਕੇ ਸਾਹਮਣੇ ਆਈ ਹੈ, ਔਰ ਉਹ ਸਿਆਸਤ ਦੇ ਵਿੱਚ ਜਿਹੜੇ ਨਾਮ ਸਾਹਮਣੇ ਆਏ ਨੇ, ਇਹ ਉਹਦੇ ਨਾਲੋਂ ਵੀ ਖਤਰਨਾਕ ਚੀਜ਼ ਹੈ। ਕੌਣ ਹੈ, ਕੌਣ ਦੇ ਪਿੱਛੇ? ਕਲੇਰ ਸਾਹਿਬ ਕੌਣ ਦੇ ਪਿੱਛੇ? ਕਲੇਰ ਸਾਹਿਬ ਪਾਣ ਦੀ ਤਿਆਰੀ ਹੈ ਜਿੱਦਾਂ ਪਹਿਲਾਂ ਕੀਤੀ ਗਈ ਸੀ, ਕਿਉਂਕਿ ਕੁਝ ਪੰਜਾਬ ਵਿਰੋਧੀ ਸਿੱਖ ਤਾਕਤਾਂ ਨੇ ਜਿਹੜੀਆਂ ਉਰੇ ਸ਼ਾਂਤੀ ਨਹੀਂ ਬਰਦਾਸ਼ਤ ਕਰ ਸਕਦੀਆਂ। ਕਲੇਰ ਸਾਹਿਬ ਕੌਣ ਹੈ ਪੰਜਾਬ ਵਿਰੋਧੀ ਤਾਕਤਾਂ? ਕੌਣ ਹੈ ਨੂੰ ਜਵਾਬ ਦਿੰਦੀਆਂ ਨੇ? ਕਲੇਰ ਸਾਹਿਬ ਕੌਣ ਹੈ ਪੰਜਾਬ ਵਿਰੋਧੀ ਤਾਕਤਾਂ? ਕੌਣ ਇਹਦੇ ਪਿੱਛੇ? ਬੀੜ ਤਲਾਬ ਦੇ ਮਾਮਲੇ ਗੱਲ ਕਰ ਰਿਹਾ ਮੈਂ। ਬੀੜ ਤਲਾਬ ਦੇ ਮਾਮਲੇ 'ਚ ਜੀ, ਜਿਹੜਾ ਹੁਣ ਤੱਕ ਦਾ ਇੱਕ ਵੀਡੀਓ ਸਾਹਮਣੇ ਆਇਆ, ਮੈਨੂੰ ਕਹਿਣ ਦੇ ਵਿੱਚ ਕੋਈ ਸੰਕੋਚ ਨਹੀਂ ਕਿ ਉੱਥੇ BJP ਦੇ ਜਿਹੜੇ ਸਰਾਹ ਸਾਹਿਬ ਹੈ, ਉਹ ਉਸ ਗਿਆਨੀ ਸਿੰਘ ਨੂੰ ਮਿਲਦੇ ਵੀ ਦਿਖਾਈ ਦਿੱਤੇ, ਉਹਨਾਂ ਦੀ ਗੱਡੀ ਹੈ ਨਾਲ ਜਾ ਰਹੇ ਨੇ। ਸੋ ਹੁਣ ਇਹ ਜਾਂਚ ਦਾ ਵਿਸ਼ਾ ਹੈ, ਅਗਰ ਉਹਨਾਂ ਦੀ ਕੋਈ ਮਿਲੀ ਭੁਗਤ ਵਿੱਚ ਸਾਹਮਣੇ ਆਉਂਦੀ ਹੈ, ਜ਼ਿੰਮੇਵਾਰੀ ਦਾ ਗੱਲ ਕਹੋ, ਜ਼ਿੰਮੇਵਾਰੀ ਦਾ ਗੱਲ ਕਹੋ। ਧਾਲੀਵਾਲ ਸਾਹਿਬ, ਤੁਸੀਂ ਡਿਨਾਈ ਕਰਦੇ ਹੋ ਇਸ ਗੱਲ ਨੂੰ ਜਿਹੜੀ ਇਹ ਕਹਿ ਰਹੇ? ਵੀਡੀਓ ਦੇਖੀ ਹੈ ਮੈਂ। ਦੇਖੋ, ਕਿਸੇ ਦਾ ਕੋਈ ਵੀਡੀਓ ਆਉਣਾ ਜਾਂ ਕੁਝ ਹੋਰ, ਉਹ ਹਜੇ ਅਥੈਂਟੀਕੇਟਡ ਗੱਲ ਨਹੀਂ, ਪਹਿਲੀ ਗੱਲ। ਨੰਬਰ 1, ਜਦੋਂ ਸਾਨੂੰ ਇਨਵੈਸਟੀਗੇਸ਼ਨ ਏਜੰਸੀ ਗੱਲ ਕਹੂਗੀ, ਆਊਗੀ ਅੱਗੇ, ਉਦੋਂ ਆਪਾਂ ਉਸਦਾ ਜਵਾਬ ਵੀ ਮੈਂ ਦੇਊਂਗਾ। ਮੈਂ ਇੱਕ ਗੱਲ ਕਲੇਰ ਸਾਹਿਬ ਨੂੰ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਦਲਿਤ ਮੁੱਖ ਮੰਤਰੀ ਵਾਸਤੇ ਅਰਦਾਸ ਕਰਨਾ ਕਿਉਂ ਚੁੱਭ ਰਿਹਾ ਕਲੇਰ ਸਾਹਿਬ ਨੂੰ? ਕੀ ਅਸੀਂ ਹੁਣ ਅਰਦਾਸ ਵੀ ਨਹੀਂ ਕਰ ਸਕਦੇ? ਤੁਸੀਂ ਕਹਿ ਰਹੇ ਹੋ ਕਿ ਦਲਿਤ ਮੁੱਖ ਮੰਤਰੀ ਦੀ ਅਰਦਾਸ ਕੀਤੀ ਗਈ ਸੀ, ਰਾਮ ਰਹੀਮ ਦੀ ਅਰਦਾਸ, ਰਿਹਾਈ ਦੀ ਅਰਦਾਸ ਕਰਨਾ ਵੀ ਤੁਹਾਡਾ ਹੱਕ ਹੈ ਧਾਲੀਵਾਲ ਸਾਹਿਬ? BJP ਉਹਦੀ ਪ੍ਰੋੜਤਾ ਕਰਦੀ ਹੈ, ਰਾਮ ਰਹੀਮ ਦੀ ਰਿਹਾਈ ਦੀ ਅਰਦਾਸ ਹੋਈ ਹੈ, ਪ੍ਰੋੜਤਾ ਕਰਦੀ ਹੈ। ਲੈਣਾ ਦੇਣਾ ਨਹੀਂ, ਠੀਕ ਹੈ, ਸਾਡਾ ਲੈਣਾ ਦੇਣਾ, ਸਾਡਾ ਲੈਣਾ ਦੇਣਾ ਦਲਿਤ ਮੁੱਖ ਮੰਤਰੀ ਦੀ ਅਰਦਾਸ ਨਾਲ ਹੈ, ਔਰ ਉਹ ਜਦੋਂ ਤੋਂ ਅਸੀਂ ਡਿਕਲੇਅਰ ਕੀਤਾ, ਲੋਕਾਂ ਦੇ ਵਿੱਚ ਉਤਸ਼ਾਹ ਹੈ, ਔਰ ਲੋਕ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਦੇ ਕਿ ਸਾਡੀ ਵੀ ਕਮੀਆਂ ਦੀ ਸੁਣੀ ਗਈ, ਤੇ ਇਹਨਾਂ ਨੂੰ ਇਤਰਾਜ਼ ਹੋ ਗਿਆ, ਕਮਾਲ ਹੋ ਗਈ। ਠੀਕ, ਨਰਿੰਦਰ ਟਵਾਣਾ, ਆਮ ਆਦਮੀ ਪਾਰਟੀ ਦਾ ਟੇਕ ਕੀ ਹੈ ਸਰ, ਕਿਉਂਕਿ ਬੇਅਦਬੀ ਦੇ ਮੁੱਦੇ ਤੇ ਇਹ ਸਾਰਾ ਕੁਝ, ਸਾਰੀ ਸਿਆਸਤ ਅੱਗੇ ਵੱਧਦੀ ਪਈ ਹੈ? ਟਵਾਣਾ ਸਾਹਿਬ, ਕੇਪੀ ਜੀ, ਬੰਗਾਲ ਦੀ ਇਲੈਕਸ਼ਨ ਤੋਂ ਬਾਅਦ ਹੁਣ BJP ਦਾ ਪੰਜਾਬ ਵਾਸਤੇ ਇੱਕ ਮੁੱਦਾ, ਨਵਾਂ ਮੁੱਦਾ ਲੈ ਕੇ ਗਿਆ, ਉਹ ਜੱਟ ਵਰਸ ਦਲਿਤ, ਸਿੱਖ ਵਰਸ ਹਿੰਦੂ ਦਾ ਮੁੱਦਾ ਲੈ ਕੇ ਗਿਆ। ਔਰ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੋਊਗੀ, ਇਹ ਵੀ ਅਰਦਾਸ ਹੋਈ ਹੈ, ਇਹ ਵੀ ਉਸੇ ਕੜੀ ਦਾ ਇੱਕ ਹਿੱਸਾ ਹੈ। ਠੀਕ ਹੈ, ਦਲਿਤ CM ਵਾਸਤੇ ਅਰਦਾਸ ਕੀਤੇ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋ ਸਕਦਾ, ਦਲਿਤ ਨਹੀਂ ਸਿੱਖ ਨੇ, ਸਿੱਖਾਂ 'ਚ ਕੋਈ ਜਾਤ ਪਾਤ ਦੀ ਗੱਲ ਨਹੀਂ ਹੁੰਦੀ। ਪਰ ਜਿੱਥੇ ਰਾਮ ਰਹੀਮ ਬਾਰੇ ਅਰਦਾਸ ਕੀਤੀ ਗਈ, ਉਹ ਬਿਲਕੁਲ ਗਲਤ ਹੈ। ਜਿਹੜਾ ਬੰਦਾ ਪੰਥ ਵਿੱਚੋਂ ਛੇਕਿਆ ਹੋਇਆ, ਜਿਸ ਬੰਦੇ ਦੇ ਖਿਲਾਫ਼ ਦੋਸ਼ ਨੇ, ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਨੇ, ਉਹਦੀ ਰਿਹਾਈ ਦੀ ਅਰਦਾਸ ਕਰਨੀ ਬਿਲਕੁਲ ਗਲਤ ਹੈ, ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਖੜ ਗਏ। ਕੁਲਦੀਪ ਧਾਲੀਵਾਲ, ਦੀਪ ਸਿੱਧੂ ਨੂੰ ਬੈਕ ਕਰਦੀ ਹੈ BJP?
ਦੀਪ ਸਿੱਧੂ ਨੂੰ? ਇਹ ਸਾਡਾ ਬੀਜੇਪੀ ਸਾਡਾ ਦੀਪ ਸਿੱਧੂ ਨਾਲ ਕੀ ਸੰਬੰਧ ਹੈ? ਕਿਉਂ ਬੈਕ ਕਰਾਂਗੇ? ਸਾਡਾ ਉਹਨਾਂ ਦਾ ਕੀ ਸੰਬੰਧ ਹੈ? ਹਾਂ ਹੁਣ ਪੁੱਛ ਲਓ ਸਵਾਲ ਜਿਹੜਾ ਪੁੱਛਣਾ ਟਵਾਣਾ ਸਾਹਿਬ ਨੂੰ। ਮੈਂ ਟਵਾਣਾ ਸਾਹਿਬ ਨੂੰ ਇੱਕੋ ਹੀ ਗੱਲ ਪੁੱਛਣੀ ਚਾਹੁੰਦਾ। ਟਵਾਣਾ ਸਾਹਿਬ, ਤੁਸੀਂ ਜਿਵੇਂ ਹੁਣੇ ਕਲੇਰ ਸਾਹਿਬ ਨੇ ਕਿਹਾ, ਤੁਸੀਂ ਮੈਨੂੰ ਇੰਨੀ ਗੱਲ ਦੱਸ ਦਿਓ ਵੀ ਕੋਈ ਵੀ ਅਰਦਾਸ ਮੇਰਾ ਉਹਦੇ ਨਿੱਜੀ ਨਾਲ ਕੋਈ ਸੰਬੰਧ ਨਹੀਂ, ਭਾਵੇਂ ਉਹਨੇ ਰਾਮ ਰਹੀਮ ਵਾਲੇ ਕੀਤੀ, ਭਾਵੇਂ ਕਿਸੇ ਬਾਰੇ ਕੀਤੀ, ਪਰ ਤੁਸੀਂ ਕਿਵੇਂ ਕਹਿ ਸਕਦੇ ਹੋ ਇਹ ਗੱਲ ਵੀ ਕਿਸੇ ਨੂੰ ਅਰਦਾਸ ਕਰਨ ਤੋਂ ਰੋਕ ਦਿਓਗੇ ਤੁਸੀਂ? ਇਹ ਅਧਿਕਾਰ ਸਿਰਫ ਸਿਰਫ ਜਥੇਦਾਰ ਸਾਹਿਬ ਕੋਲੇ ਹੈ, ਸਿਰਫ ਸਾਡੇ ਪੰਥ ਦੇ ਜਥੇਦਾਰ ਸਾਹਿਬ ਕੋਲੇ ਹੈ। ਜਥੇਦਾਰ ਸਾਹਿਬ ਕਹਿਣ, ਤੁਸੀਂ ਕਿਵੇਂ ਕਹਿ ਸਕਦੇ ਹੈ? ਜਥੇਦਾਰ ਸਾਹਿਬ ਦੇ ਬਿਆਨ ਨੂੰ ਖਾਰਜ ਕਰਦੇ ਹੋ? ਕੇਪੀ ਜੀ, ਇੱਕ ਮਿੰਟ ਮਿਸਟਰ ਕਲੀਅਰ, ਮਿਸਟਰ ਕਲੀਅਰ, ਇੱਕ ਮਿੰਟ ਕੇਪੀ ਗੱਲ ਸੁਣੋ। ਮੈਂ ਬਿਆਨ, ਹਾਂ, ਜੇ ਉਹਨਾਂ ਨੇ ਕਿਹਾ ਸਾਜਿਸ਼ ਦਾ ਹਿੱਸਾ ਤੇ ਇਹਦੀ ਜਾਂਚ ਹੋਣੀ ਚਾਹੀਦੀ ਹੈ। ਅੱਛਾ, ਸਿਰ ਤੇ ਪੱਗ ਰੱਖਦੇ ਨੇ ਕਿ ਸਿੱਖੀ ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ, ਉਰੇ ਗੱਲ ਨੂੰ ਦੂਜੀ ਰੰਗਤ ਦੇਣੀ ਗੁਰਦੁਆਰਾ ਸਾਹਿਬ ਦੇ ਵਿੱਚ ਕਿ ਦਲਿਤ ਦੀ ਅਰਦਾਸ ਹੋ ਗਈ, ਸਿੱਖਿਜ਼ਮ ਦੇ ਵਿੱਚ ਵੀ ਐਸੀ ਕਦੇ ਕੋਈ ਗੱਲ ਨਹੀਂ। ਮੇਰੇ ਤਾਂ ਸਿੱਧੇ ਸਿੱਧੇ ਸਵਾਲ ਨੇ ਕਿ ਇੱਕ ਦਿਨ ਪਹਿਲਾਂ ਅਰਦਾਸ ਹੁੰਦੀ ਹੈ, ਉਸੇ ਦਿਨ ਸ਼ਾਮ ਨੂੰ ਪੈਰੋਲ ਹੁੰਦੀ ਹੈ, ਪੈਰੋਲ ਦੇ ਕੇ ਉਹਨੂੰ ਬਾਹਰ ਕੱਢਿਆ ਜਾਂਦਾ ਹੈ, ਇਹ ਸੀਕੁਐਂਸ ਆਫ ਇਵੈਂਟਸ। ਉਹ ਤੋਂ ਇੱਕ ਦਿਨ ਪਹਿਲਾਂ ਬੀਜੇਪੀ ਦਾ ਇੱਕ ਲੀਡਰ ਉਸ ਬੰਦੇ ਨੂੰ ਅਰਦਾਸ ਕਰਨ ਵਾਲੇ ਨੂੰ ਮਿਲਦਾ। ਇਹ ਅਰਦਾਸ ਕਰਨ ਵਾਲੇ ਨੂੰ ਮਿਲਣਾ, ਅਰਦਾਸ ਹੋਣੀ, ਬਾਬੇ ਰਾਮ ਰਹੀਮ ਦੀ ਪੈਰੋਲ ਹੋਣੀ, ਇੱਥੋਂ ਤਾਂ ਸਾਫ਼ ਜ਼ਾਹਰ ਹੈ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਸਿੱਖ ਸੈਂਟੀਮੈਂਟ ਨੂੰ ਜਾਣ ਬੁੱਝ ਕੇ ਹਰਟ ਕਰਨ ਦੀ ਕੋਸ਼ਿਸ਼ ਦੇ ਤਹਿਤ ਸਾਰਾ ਤਾਣਾ ਬਾਣਾ ਬੁਣਿਆ ਜਾ ਰਿਹਾ ਔਰ ਪੰਜਾਬ ਨੂੰ ਦੁਬਾਰਾ ਉਹੀ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜੀ ਕਿ 2015 ਦੇ ਵਿੱਚ ਕੀਤੀ ਗਈ ਸੀ। ਸੋ ਮੈਂ ਦੁਬਾਰਾ ਕਹਿਣਾ ਧਾਲੀਵਾਲ ਸਾਹਿਬ ਨੂੰ ਕਿ ਉਰੇ ਜਾਤ ਪਾਤ ਤੇ ਵੰਡੀਆਂ ਨਾ ਪਾਓ। ਜਿਹੜੀ ਇੱਕ ਗੱਲ ਹੈ ਉਹ ਕਲੀਅਰ ਸਾਹਿਬ, ਕਲੀਅਰ ਸਾਹਿਬ, ਤੁਸੀਂ ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ। ਕਲੀਅਰ ਸਾਹਿਬ, ਸਰਬੱਤ ਦੇ ਭਲੇ ਦੇ, ਸਰਬੱਤ ਦੇ ਫਲਸਫੇ ਵਿੱਚ ਤਾਂ ਜ਼ਿਕਰ ਨਹੀਂ ਹੁੰਦਾ ਦਲਿਤ ਕੌਣ ਹੈ ਕੌਣ ਨਹੀਂ ਹੈ, ਕਹਿੰਦੀ ਜਾਤ ਉੱਚੀ ਹੈ ਕਿ ਨੀਵੀਂ ਹੈ। ਇੱਕ ਮਿੰਟ ਸਰ ਸੁਣ ਤਾਂ ਲਓ ਨਾ ਕਲੀਅਰ ਸਾਹਿਬ, ਉਹਦੇ ਵਿੱਚ ਸਰਬੱਤ ਦਾ ਭਲਾ ਸਰ ਸਭ ਬਰਾਬਰ ਹੈ, ਤੁਸੀਂ ਫਿਰ ਦਲਿਤ ਡਿਪਟੀ ਚੀਫ ਮਿਨਿਸਟਰ ਕਿਉਂ ਕਹਿ ਰਹੇ ਹੋ? ਸਰ ਉਹ ਪੋਲੀਟੀਕਲ ਸਟੇਟਮੈਂਟ ਹੈ, ਉਹ ਪੋਲੀਟੀਕਲ ਮੁੱਦਾ ਹੋ ਗਿਆ ਨਾ। ਦੇਖੋ ਕੀ ਬਾਤ ਹੈ, ਠੀਕ ਠੀਕ ਹੈ ਸਰ, ਠੀਕ ਬਹੁਤ ਵਧੀਆ ਬਿਆਨ ਹੈ ਤੁਹਾਡਾ, ਠੀਕ ਠੀਕ ਹੈ, ਕੀ ਬਾਤ ਹੈ, ਠੀਕ ਹੈ। ਕਲੀਅਰ ਸਾਹਿਬ, ਕਲੀਅਰ ਸਾਹਿਬ, ਠੀਕ ਹੈ ਸਰ, ਤੁਹਾਡਾ ਜਵਾਬ ਆ ਗਿਆ ਸਰ, ਇਹਦੇ ਨਾਲ ਜੋੜ ਕੇ ਕਿਰਪਾ ਕਰਕੇ ਨਾ ਦੇਖੋ। ਠੀਕ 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 ਹੈ। ਪ੍ਰਸਮਜੀਤ ਸਿੰਘ, ਪ੍ਰਸਮਜੀਤ ਸਿੰਘ, ਮੈਂ ਡਿਬੇਟ ਹੁਣ ਸਮਾਪਤ ਕਰਨੀ ਹੈ ਤੁਹਾਡੇ ਕੋਲੇ ਸਰ, 4 ਮਿੰਟ ਹੈ। ਪ੍ਰਸਮਜੀਤ ਸਿੰਘ ਖੁੱਲ੍ਹ ਕੇ ਬੋਲ ਲਿਓ। ਪ੍ਰਸਮਜੀਤ ਸਿੰਘ, ਪ੍ਰਸਮਜੀਤ ਸਿੰਘ, ਅਸੀਂ ਸਵਾਲ ਕੀਤਾ ਸੀ ਕੌਣ ਦਵਾਊਗਾ ਇਨਸਾਫ, ਉਸ ਇਨਸਾਫ ਦੇ ਵਿਚਾਲੇ ਸਰ ਸਵਾਲ ਇਹ ਆ ਰਹੇ, ਇਹੋ ਜਿਹੀਆਂ ਘਟਨਾਵਾਂ ਸਾਡੇ ਸਾਹਮਣੇ ਆ ਰਹੀਆਂ ਜਿਨ੍ਹਾਂ ਦਾ ਸੀਕੁਐਂਸ ਅਸੀਂ ਜੋੜੀਏ ਤਾਂ ਲੱਗਦਾ 2022 ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀਆਂ ਚੋਣਾਂ ਹੋਣੀਆਂ ਉਹਦੀ ਤਿਆਰੀ ਧਰਮ ਦੇ ਮੁੱਦੇ 'ਤੇ ਕੀਤੀ ਜਾ ਰਹੀ ਹੈ, ਨਾ ਗੱਲ ਕਿਸਾਨ ਦੀ ਹੋਊਗੀ, ਨਾ ਗਰੀਬ ਦੀ ਹੋਊਗੀ, ਨਾ ਬੇਰੁਜ਼ਗਾਰ ਦੀ ਹੋਊਗੀ। ਪ੍ਰਸਮਜੀਤ ਸਿੰਘ, ਲਾਸਟ ਟੇਕ ਸਰ ਤੁਹਾਡਾ, 4 ਮਿੰਟ ਹੈ ਤੁਹਾਡੇ ਕੋਲ। ਬਿਲਕੁਲ, ਮੈਂ ਇਹਦੋਂ ਪਹਿਲਾਂ ਹੀ ਤੁਹਾਨੂੰ ਦੱਸ ਦਿਆਂ ਕਿ 2024 ਦੀਆਂ ਚੋਣਾਂ ਵੀ ਘੱਟ ਗਿਣਤੀ ਤੇ ਬਹੁ ਗਿਣਤੀਆਂ ਦੇ ਏਜੰਡੇ 'ਚ ਹੋਣ ਦੀ ਮੈਨੂੰ ਕਾਫੀ ਸ਼ੰਕਾ ਆ, ਔਰ ਉਹ ਇੱਕ ਆਪਣੇ ਆਪ 'ਚ ਹੋਊਗਾ ਜਿਵੇਂ ਹੁਣੇ ਸਟੇਟਮੈਂਟ ਆਉਣੀਆਂ ਸ਼ੁਰੂ ਹੋ ਗਈਆਂ, ਜਿਹੜੀਆਂ ਮੈਂ ਕੇਂਦਰ ਦੀ ਸਰਕਾਰ ਦੀ ਮੈਂ ਕਰਦਾ, ਜਨਰਲ ਇਲੈਕਸ਼ਨ ਦੀ ਗੱਲ ਕਰਦਾ, ਕਿਉਂਕਿ ਇਹ ਜਿਹੜੀ ਪੋਲਿਟਿਕਸ ਤੁਸੀਂ ਗੱਲ ਕਹਿ ਰਹੇ ਆ, ਇਹ ਆਉਣ ਵਾਲੇ ਸਮੇਂ 'ਚ ਹੋਰ ਵੱਡੇ ਪੱਧਰ ਤੇ ਹੋਰ ਗਹਿਰੀ ਕੀਤੀ ਜਾਊਗੀ ਸਿਸਟਮੈਟਿਕਲੀ, ਤਾਂ ਕਿ ਕੋਈ ਵੀ ਦੇਖੋ ਤੁਸੀਂ, ਮੈਂ ਅੱਜ ਹੀ ਪੜ੍ਹ ਰਿਹਾ ਸੀਗਾ ਕੁਝ ਸਟੇਟਮੈਂਟਾਂ, ਕੁਝ ਐਸੇ ਪੜ੍ਹ ਰਿਹਾ ਸੀਗਾ ਕਿ ਟਰੰਪ ਵੀ ਇਸੇ ਪੋਲਿਟਿਕਸ ਦੇ ਵਿੱਚ ਗਿਆ ਆ, ਉਹ ਜਿਹੜੀਆਂ ਜਿਹੜੇ ਬਲੈਕ ਅਫਰੀਕਨ ਆ, ਬਲੈਕ ਅਮੈਰੀਕਨਸ ਹੈਗੇ ਆ, ਉਹਨਾਂ ਦੀ ਪੋਲਿਟਿਕਸ ਲੈ ਕੇ ਉਹਨੇ ਕੀਤੀ, ਜਿਹੜੇ ਬਾਹਰੋਂ ਆਉਂਦੇ ਆ ਇਮੀਗ੍ਰੈਂਟਸ ਉਹਨਾਂ ਦੇ ਅਗੇਂਸਟ ਕੀਤੀ, ਸਾਡੇ ਵੀ ਇਹ ਜਿਹੜੀ ਜਾਤੀਗਤ ਜਾਂ ਧਰਮਾਂ ਦੇ ਨਾਂ ਤੇ ਰਾਜਨੀਤੀ ਜਿਹੜੀਆਂ ਸੱਜੀਆਂ ਕਿਸਮ ਦੀਆਂ ਐਕਸਟ੍ਰੀਮਿਸਟ ਪਾਰਟੀਆਂ ਆ, ਜਿਹੜੀਆਂ ਆਟੋਕ੍ਰੈਟਿਕ ਮਾਇੰਡ ਸੈੱਟ ਦੇ ਨਾਲ ਜਿਹੜੇ ਸਾਡੇ ਲੀਡਰ ਆ, ਉਹ ਸਾਰੀਆਂ ਇੱਧਰ ਨੂੰ ਲਿਜਾ ਰਹੀਆਂ। ਪੰਜਾਬ ਦੇ ਵਿੱਚ ਵੀ ਉਸੇ ਪਾਰਟੀ ਨੇ ਜਿਹੜੀ ਦੇਸ਼ ਦੇ ਅੰਦਰ ਇਸ ਕਿਸਮ ਦੀ ਰਾਜਨੀਤੀ ਨੂੰ ਚਲਾ ਰਹੀ ਹੈ ਜਾਤਾਂ ਤੇ ਧਰਮਾਂ ਦੇ ਨਾਂ ਤੇ, ਉਹ ਪੰਜਾਬ ਦੇ ਵਿੱਚ ਉਹਨਾਂ ਨੇ ਸ਼ੁਰੂਆਤ ਕੀਤੀ ਹੈ। ਇਹ 4 ਮਹੀਨਿਆਂ ਪਹਿਲਾਂ ਤੋਂ ਸੀਗਾ ਕੇਪੀ ਸਿੰਘ, ਸਾਨੂੰ ਖਬਰਾਂ ਲਗਾਤਾਰ ਆ ਰਹੀਆਂ ਸੀ ਕਿ ਪੰਜਾਬ ਦੇ ਅੰਦਰ ਦਲਿਤਾਂ ਦੇ ਏਜੰਡੇ ਦੇ ਚੀਫ ਮਿਨਿਸਟਰ ਦੇ ਉੱਤੇ ਜਗ੍ਹਾ ਜਗ੍ਹਾ ਘਰ ਘਰ ਜਾ ਕੇ ਪੁੱਛਿਆ ਜਾ ਰਿਹਾ ਹੈ ਲੋਕਾਂ ਨੂੰ, ਵੱਡੇ ਵੱਡੇ ਦਲਿਤ ਲੀਡਰਾਂ ਨੂੰ ਮੀਟਿੰਗਾਂ ਕੀਤੀਆਂ, ਉਹ ਏਜੰਡਾ ਬਾਹਰ ਹੁਣ ਉਸੇ ਨੂੰ ਧਰਮ ਦੇ ਨਾਂ ਤੇ। ਦੇਖੋ ਇਹ ਕਿੱਧਰ ਨੂੰ ਗੱਲਾਂ ਹੈ, ਕੀ ਤੁਸੀਂ ਆਪਣੀ ਜੇ ਪੋਲਿਟਿਕਸ ਕਰਨੀ ਹੈ ਜਾਤਾਂ ਦੀ ਤੇ ਕਰੋ, ਤੁਸੀਂ ਸਿੱਖ ਧਰਮ ਨੂੰ ਉਹਦੇ ਉਹਨੂੰ ਵਿੱਚ ਨਾਲ ਕਿਉਂ ਲੈ ਕੇ ਆ ਰਹੇ ਹੋ? ਅਰਦਾਸ ਕਰਨੀ ਟੈਕਨੀਕਲੀ ਜੋ ਮਰਜ਼ੀ ਕਰੇ,
ਪਰ ਕਿੱਧਰ ਨੂੰ ਗੱਲ ਜਾ ਰਹੀ ਹੈ? ਸਿੱਖ ਧਰਮ ਜਿਸ ਦੇ ਸਾਹਮਣੇ ਅਰਦਾਸ ਕਰ ਰਹੇ ਹਾਂ ਉਹਦੇ ਉਹਦੇ ਲਈ ਮਾਨਵਤਾ ਆ, ਉਹਦੇ ਲਈ ਕੋਈ ਧਰਮ ਨਹੀਂ ਆ, ਉਹਦੇ ਲਈ ਇਨਸਾਨੀਅਤ ਆ, ਉਹਦੇ ਲਈ ਇਨਸਾਫ ਆ, ਉਹ ਇੱਕ ਉਹਦਾ ਫਲਸਫਾ, ਉਹਨੂੰ ਤੁਸੀਂ ਨਤਮਸਤਕ ਹੋ ਕੇ ਜਾਣ ਹੁਣ ਹੁਣ ਜਾਣੇ ਆ ਔਰ ਮੰਗਾਂ ਕੀ ਕਰਦੇ ਆ? ਜਾਤਾਂ ਦੀਆਂ ਮੰਗਾਂ ਕਰਦੇ ਆ ਤੁਸੀਂ, ਸੱਤਾ ਦੀਆਂ ਮੰਗਾਂ ਕਰਦੇ ਆ, ਉਹਨਾਂ ਲੋਕਾਂ ਨੂੰ ਛਡਾਉਣ ਦੀਆਂ ਮੰਗਾਂ ਕਰਦੇ ਆ ਜਿਹੜੇ ਬਲਾਤਕਾਰ ਦੇ ਕੇਸ ਦੇ ਵਿੱਚ ਅੰਦਰ ਹੈਗੇ ਆ। ਇਹ ਕਿਹੜੀਆਂ ਗੱਲਾਂ ਕਰ ਰਹੇ ਆ ਤੁਸੀਂ? ਇਹ ਕਿਹੜੀ ਰਾਜਨੀਤੀ ਕਰ ਰਹੇ ਆ? ਇਸ ਲਈ ਪੰਜਾਬ ਨੂੰ ਤਿਆਰ ਹੋ ਜਾਣਾ ਚਾਹੀਦਾ ਇੱਕ ਨਵੀਂ ਕਿਸਮ ਦੀ ਫਿਰਕਾ ਪ੍ਰਸਤੀ ਦੀ ਅੱਗ ਵਿੱਚ ਝੋਕਣ ਦੀਆਂ ਤਿਆਰੀਆਂ। ਬਾਰਡਰ ਸਟੇਟ ਆ, ਪਹਿਲਾਂ ਅਸੀਂ ਭੁਗਤ ਚੁੱਕੇ ਹਾਂ ਦੇਸ਼ ਦੀ ਆਜ਼ਾਦੀ ਵੇਲੇ, ਕੇਪੀ ਸਿੰਘ, ਬਹੁਤ ਘਾਣ ਹੋਇਆ, ਬਹੁਤ ਲਹੂ ਲੁਹਾਨ ਹੋਇਆ, ਹੁਣ ਇਹ ਫਿਰ ਉੱਧਰ ਨੂੰ ਕਿਸੇ ਕਿਸਮ ਦੀ ਜਿਹੜੀ ਕਮਿਊਨਲ ਰਾਜਨੀਤੀ ਦੀ ਬੁਨਿਆਦ ਰੱਖਤੀ ਗਈ। ਰਸਮਜੀਤ ਸਿੰਘ, ਆਖਰੀ ਸਵਾਲ ਤੁਹਾਨੂੰ ਕਰ ਰਿਹਾ, ਧਾਲੀਵਾਲ ਸਾਹਿਬ ਹੁਣ ਵਕਤ ਨਹੀਂ ਮਿਲੂਗਾ, ਮਾਫ ਕਰਨਾ। ਰਸਮਜੀਤ ਸਿੰਘ, ਆਮ ਆਦਮੀ ਪਾਰਟੀ ਨੇ, ਕਾਂਗਰਸ ਨੇ, ਸ਼੍ਰੋਮਣੀ ਅਕਾਲੀ ਦਲ ਨੇ 2017 ਵਿੱਚ ਇਸ ਪੂਰੇ ਮੁੱਦੇ 'ਤੇ ਸਿਆਸਤ ਵੀ ਦੇਖ ਲਈ ਆ, ਸਿਆਸਤ ਕਰ ਵੀ ਲਈ ਆ, ਵੋਟਾਂ ਵੀ ਹਾਸਲ ਕਰ ਰਹੀਆਂ। ਰਸਮਜੀਤ ਸਿੰਘ, ਰਸਮਜੀਤ ਸਿੰਘ, ਸਾਰੇ ਵੱਡੇ ਵੱਡੇ ਐਨਲਿਸਟ ਕਹਿੰਦੇ ਆ ਕਿ ਬੀਜੇਪੀ ਆ ਜਿਹੜੀ ਉਹਦੇ ਪੱਲੇ ਕੁਛ ਨਹੀਂ ਰਹਿਣਾ ਗਾ, ਪਰ ਮੈਂ ਸਰ ਬੀਜੇਪੀ ਨੂੰ ਘੱਟ ਮੰਨ ਕੇ ਨਹੀਂ ਆਂਕ ਰਿਹਾ। ਰਸਮਜੀਤ ਸਿੰਘ, ਜੇ ਮੈਂ ਗਲਤ ਹਾਂ ਸਰ ਮੈਨੂੰ ਦੱਸ ਦਿਓ। ਨਹੀਂ ਨਹੀਂ ਨਹੀਂ, ਬੀਜੇਪੀ ਨੇ ਦੋ ਕਿਸਮ ਨਾਲ ਪੋਲਰਾਈਜ਼ ਕਰਨਾ ਆ। ਦੇਖੋ, ਸਾਡੇ ਇੱਕ ਮੈਜੋਰਿਟੀ ਮਿਨੋਰਿਟੀ ਦੀ ਤੇ ਪੋਲਿਟਿਕਸ ਹੈ ਹੀ। ਜਿਉਂ ਹੀ ਅਸੀਂ ਸਿੱਖੀ ਦਾ ਜ਼ਿਆਦਾ ਦਬਦਬਾ ਮਾਰਦੇ ਹਾਂ ਤੇ ਜਿਹੜੀਆਂ ਸਾਡੀਆਂ ਪੰਜਾਬ ਦੇ ਵਿੱਚ ਹਿੰਦੂ ਅਰਬਨ ਘੱਟ ਗਿਣਤੀ ਆ, ਉਸ ਨੂੰ ਅਸੀਂ ਕਿਸੇ ਨਾ ਕਿਸੇ ਪਾਸੇ ਧੱਕ ਦਿੰਦੇ ਹਾਂ, ਉਹ ਬੀਜੇਪੀ ਵੱਲ ਜਾਵੇ ਜਾਂ ਕਾਂਗਰਸ ਵੱਲ ਜਾਵੇ, ਉਹ ਕਿਸੇ ਵੱਲ ਵੀ ਜਾ ਸਕਦੀ ਹੈ, ਜਿਹੜੀ ਵੀ ਜਿੱਤਣ ਵਾਲੀ। ਇੱਕ ਤੇ ਇਹ ਸਾਡੀ ਜਿਹੜੀ ਦੁਖਾਂਤ ਦੀ ਗੱਲ ਹੈ ਕਿ ਜਦਕਿ ਅਸੀਂ ਪੰਜਾਬੀਅਤ ਨੂੰ ਅੱਗੇ ਹੋਣਾ ਚਾਹੀਦਾ ਪਰ ਉਹ ਧਰਮਾਂ ਦੇ ਨਾਂ ਤੇ। ਦੂਜਾ ਜਿਹੜਾ ਨਵਾਂ ਫਾਨਾ ਇਹਨਾਂ ਨੇ ਠੋਕ ਦਿੱਤਾ ਕਿ ਪਿੰਡਾਂ ਵਿੱਚ 37% ਦਲਿਤ ਆ, ਓਵਰਆਲ 32% ਦਲਿਤ ਆ, ਪਰ ਇਹ ਗੱਲ ਮੈਂ, ਮੇਰੀ ਆਪਣੀ ਫੀਲਿੰਗ ਇਹ ਹੈਗੀ ਹੈ ਕੇਪੀ ਸਿੰਘ, ਏਡਾ ਵੱਡਾ ਲੋਕਾਂ 'ਚ ਦਫਾੜ ਜਾਂ ਜਾਤਾਂ ਤੇ ਧਰਮ ਦੇ ਨਾਂ ਤੇ ਫਿਰਕਾ ਪ੍ਰਸਤੀ ਪਾ ਪਾਉਣਾ ਇਸ ਵੇਲੇ ਦੋ ਜਾਂ ਅਗਲੇ ਸਾਲ ਤੱਕ ਬਹੁਤ ਮੁਸ਼ਕਲ ਹੋਊਗਾ, ਕਿਉਂਕਿ ਲੋਕਾਂ ਨੂੰ ਵਾਰ ਵਾਰ ਬੇਅਦਬੀ ਦੇ ਮੁੱਦੇ ਤੇ ਬੀਜੇਪੀ ਇਨਸਾਫ ਦਵਾਊਗੀ? ਬਿਲਕੁਲ ਦਵਾਊਗੀ, ਬਿਲਕੁਲ। ਕਿਵੇਂ ਦਵਾਉਂਗੇ ਸਰ? ਦੇਖੋ, ਬੇਅਦਬੀ ਦੇ ਮੁੱਦੇ ਤੇ ਇਨਸਾਫ ਦਵਾਉਣਾ, ਬੇਅਦਬੀ ਦੇ ਦੋਸ਼ੀਆਂ ਨੂੰ ਅੰਦਰ ਕਰਨਾ ਸਾਡੀ ਪ੍ਰਾਇਓਰਿਟੀ ਹੋਏਗੀ। ਔਰ ਜਿਹੜੀ ਮੈਂ ਪ੍ਰੈਸ ਸਾਹਿਬ ਨੂੰ ਇੱਕ ਕੁਐਸਚਨ ਕਰਨਾ ਚਾਹੁੰਦਾ, ਪ੍ਰੈਸ ਸਾਹਿਬ ਤੁਸੀਂ ਕਿਹਾ ਵੀ ਇਹ ਪਾਪ, ਮੈਂ ਪੁੱਛਣਾ ਚਾਹੁੰਦਾ ਤੁਹਾਡੇ ਤੋਂ ਕੀ ਪੰਜਾਬ ਦਾ ਦਲਿਤ ਸੀਐਮ ਬਣਨਾ ਪਾਪ ਹੈ? ਮੈਂ ਪੁੱਛਦਾ ਤੁਹਾਨੂੰ, ਤੁਸੀਂ ਪ੍ਰਧਾਨ ਮੰਤਰੀ ਬਣਾਓ ਦਲਿਤ ਤੇ ਤੁਸੀਂ ਆਰਐਸਐਸ ਦਾ ਜਿਹੜਾ ਜਿਹੜਾ ਹੈਡ ਆ ਉਹਨੂੰ ਲਾਓ ਨਾ ਦਲਿਤ ਨੂੰ, ਅਸੀਂ ਤੁਹਾਡੇ ਵਿੱਚ ਜਾਮਤ ਸ਼ਾਮਲ ਹੋਵਾਂਗੇ, ਕਰੋ ਗੱਲ, ਆਰਐਸਐਸ ਦਾ ਹੈਡ ਲਾਓ ਦਲਿਤ। ਕੀ ਗੱਲ ਕਰਦੇ ਆ ਤੁਸੀਂ? ਸਾਰੇ ਮੰਦਰਾਂ ਨੂੰ ਤੁਸੀਂ ਬਾਹਰ ਕਢਾਣ, ਜਾਤਾਂ ਜਾਤਾਂ ਦੇਸ਼ ਵਿੱਚ ਕੌਣ ਲੈ ਗਿਆ? ਧਾਲੀਵਾਲ ਜੀ, ਧਾਲੀਵਾਲ ਜੀ, ਦਲਿਤ ਬਣਾਏ ਕਿੰਨੇ ਆ? ਦਲਿਤ ਬਣਾਏ ਕਿੰਨੇ ਆ? ਤੁਸੀਂ ਮੈਨੂੰ ਦੱਸੋ ਕਿੰਨੇ ਬਣਾਏ ਦਲਿਤ? ਤੁਸੀਂ ਬਣਾਏ ਆ, ਸਾਡੇ ਮਨੁਵਾਦੀ ਸੋਚ ਨੇ ਬਣਾਏ ਆ, ਕੀ ਗੱਲਾਂ ਮਾਰਦੇ ਹੋ? ਸਾਰੇ ਮੈਂ ਬਹੁਤ ਧੰਨਵਾਦ ਕਰਦੇ ਸਰ, ਵਕਤ ਆਪਣੇ ਕੋਲ ਇੰਨਾ ਹੀ ਆ, ਮੈਂ ਵਕਤ ਜ਼ਿਆਦਾ ਲੈ ਲਿਆ ਪੀਸੀਆਰ ਤੋਂ। ਕੁੱਲ ਮਿਲਾ ਕੇ ਬੇਅਦਬੀ ਦੇ ਮੁੱਦੇ 'ਤੇ ਅਜੇ ਤੱਕ ਇਨਸਾਫ ਨਹੀਂ ਮਿਲੇਗਾ, ਇਨਸਾਫ ਕਦੋਂ ਮਿਲੇਗਾ ਸਾਨੂੰ ਨਹੀਂ ਪਤਾ, ਪਰ 2022 ਵਿੱਚ ਧਰਮ ਦੇ ਮੁੱਦੇ ਦੇ ਉੱਤੇ ਸਿਆਸਤ ਹੋਰ ਭਾਰੂ ਹੋਵੇਗੀ। ਤੁਸੀਂ ਸਾਰੇ ਸੀਕੁਐਂਸ ਜੋੜਦੇ ਜਾਓ, ਤੁਹਾਨੂੰ ਸਮਝ ਆ ਜੂਗੀ ਕਿ ਕੌਣ ਕੀ ਕਰਦਾ ਪਿਆ। ਇਹ ਚਾਰ ਤਸਵੀਰਾਂ, ਚਾਰਾਂ ਵਿੱਚੋਂ ਇਨਸਾਫ ਕੌਣ ਦਵਾਏਗਾ, ਸਵਾਲ ਸਾਰਿਆਂ ਦੀ ਕਚਹਿਰੀ ਵਿੱਚ ਪਿਆ। ਬਹੁਤ ਧੰਨਵਾਦ।